ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ। A historical week for US India relations। ਇਤਿਹਾਸਿਕ ਦੌਰ ਚੱਲ ਰਿਹਾ ਹੈ। ਦੁਨੀਆ ਦੀ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਅਤੇ ਸਭ ਤੋਂ ਵੱਡੀ ਡੈਮੋਕ੍ਰੇਸੀ ਦੀ ਇਸ ਮੁਲਾਕਾਤ ਦੇ ਵਿੱਚ, जिस तरह तुसी वेख रहे हो ऑनगोइंग कवरेज जस पंजाबी ते प्राइम मिनिस्टर नरेंद्र मोदी दी जो US स्टेट विजिट चल रही है ਉਹਦੇ ਉੱਤੇ ਅਸੀਂ ਤੁਹਾਡੇ ਨਾਲ ਪ੍ਰੋਵਾਈਡ ਕਰ ਰਹੇ ਹਾਂ। ਇਸ ਹਫਤੇ ਟਿਊਜ਼ਡੇ ਦੇ ਦਿਨ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ USA ਪਹੁੰਚੇ, ਨਿਊਯਾਰਕ ਵਿੱਚ ਲੈਂਡ ਕੀਤੇ, ਉਹਨਾਂ ਦਾ ਪਹਿਲਾ ਪ੍ਰੋਗਰਾਮ ਆਫ ਕੋਰਸ UN ਵਿੱਚ ਸੀਗਾ ਐਂਡ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਕਿਸ ਤਰ੍ਹਾਂ ਕਮਿਊਨਿਟੀ ਦੇ ਕੁਝ ਮੈਂਬਰਸ ਉਹਨਾਂ ਦੇ ਸਪੋਰਟ ਦੇ ਵਿੱਚ ਨਿਊਯਾਰਕ ਨਾਲ ਦੇ ਨਾਲ ਪਹੁੰਚੇ। मैं इत्थे जरूर कहना चाहती हाँ कि ट्यूजडे का जो प्रोग्राम सीगा उहदे विच जो असी तुहाडे नाल इवेंट शेयर कीती वो एक बहुत इंटरस्टिंग इवेंट सीगी बिकॉज वो इवेंट जो कि ग्राउंड जीरो ते रखी गई ਉਹਦਾ एक परपस सी हाईलाइट करन दा कि किस तरह जो वख-वख माइनॉरिटी ग्रुप्स हैगे इंडिया दे विच वो सुरक्षित हैं ਤੇ ਉਹਨਾਂ ਦੇ ਰਾਈਟਸ ਉੱਤੇ ਕੋਈ ਵਾਇਲੇਸ਼ਨਸ ਨਹੀਂ ਹੋ ਰਹੀਆਂ। ਇਹ ਇੱਕ ਬਹੁਤ ਇੰਪੋਰਟੈਂਟ ਐਲੀਮੈਂਟ ਹੈਗਾ ਜਿਹਦੇ ਉੱਤੇ ਮੈਂ ਤੁਹਾਡੀ ਅਟੈਂਸ਼ਨ ਡਰਾ ਕਰਨਾ ਚਾਹੁੰਦੀ ਹਾਂ ਬਿਕੋਜ਼ ਅੱਜ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਅਫੀਸ਼ੀਅਲੀ ਵਾਈਟ ਹਾਊਸ ਪਹੁੰਚੇ ਹਨ, ਉਹਨਾਂ ਦਾ ਕਿੰਨਾ ਨਿੱਘਾ ਸਵਾਗਤ ਕੀਤਾ ਗਿਆ ਪ੍ਰੈਜ਼ੀਡੈਂਟ ਬਾਈਡਨ ਵੱਲੋਂ। ਕਿੰਨੇ ਸਾਰੇ ਲਾਅ ਮੇਕਰਸ, US ਲਾਅ ਮੇਕਰਸ, ਸੈਨੇਟਰਸ ਐਂਡ ਕਾਂਗਰਸਮੈਨ ਐਂਡ ਵੂਮਨ ਨੇ ਪ੍ਰੈਜ਼ੀਡੈਂਟ ਬਾਈਡਨ ਨੂੰ ਇਹ ਅਪੀਲ ਕੀਤੀ ਹੈ ਕਿ ਯੈਸ ਇੰਡੀਆ ਦੇ ਨਾਲ ਸਾਡੇ ਬਹੁਤ ਸ਼ੇਅਰਡ ਇੰਟਰਸਟਸ ਹਨ, ਬਟ ਐਜ਼ ਟੂ ਡੈਮੋਕ੍ਰੇਸੀਜ਼ ਸਾਡੀ ਵੈਲਿਊਜ਼ ਵੀ ਸ਼ੇਅਰਡ ਹੋਣੀਆਂ ਚਾਹੀਦੀਆਂ। ਇਸ ਵੇਲੇ ਇੰਡੀਆ ਦੇ ਵਿੱਚ ਉਹ ਡੈਮੋਕ੍ਰੈਟਿਕ ਵੈਲਿਊਜ਼ ਉੱਤੇ ਅਟੈਕ ਵੇਖਿਆ ਜਾ ਰਿਹਾ ਹੈ। ਇਹ ਇੱਕ ਕਿਸੇ ਦੇ ਓਪੀਨੀਅਨ ਦੀ ਗੱਲ ਨਹੀਂ ਹੈਗੀ। ਵੱਖ-ਵੱਖ ਡੈਮੋਕ੍ਰੈਟਿਕ ਅਤੇ ਹਿਊਮਨ ਰਾਈਟਸ ਵਾਚ ਡੌਗਸ ਇਹ ਰਿਪੋਰਟਸ ਪੇਸ਼ ਕਰ ਰਹੇ ਹੈ ਐਂਡ ਕਾਫੀ ਸਾਰੇ ਇਹ ਵਾਚ ਡੌਗਸ, ਇਹ ਰਿਸਰਚ ਏਜੰਸੀਜ਼, ਇੰਸਟੀਟਿਊਸ਼ਨਸ ਯੂਨਾਈਟਿਡ ਸਟੇਟਸ ਦੇ ਵਿੱਚ ਵੀ ਬੇਸਡ ਹਨ ਐਜ਼ ਵੈਲ ਐਜ਼ ਇੰਟਰਨੈਸ਼ਨਲ ਬਾਡੀਜ਼। ਬਿਫੋਰ ਵੀ ਗੈਟ ਟੂ ਆਲ ਆਫ ਦੈਟ ਥੋ ਐਂਡ ਖਾਸ ਕਰਕੇ ਸਾਡੀ ਆਪਣੀ ਕਮਿਊਨਿਟੀ ਜੋ ਇਨ ਚੀਜ਼ਾਂ ਬਾਰੇ ਚਿੰਤਕ ਹੈਗੀ, ਇੰਡੀਆ ਦੇ ਟਰੈਕ ਰੈਕਡ ਬਾਰੇ ਚਿੰਤਕ ਹੈਗੀ, ਉਹਨਾਂ ਤੋਂ ਵੀ ਅੱਜ ਅਸੀਂ ਪ੍ਰੋਗਰਾਮ ਵਿੱਚ ਸੁਣਾਂਗੇ। ਉਸ ਤੋਂ ਪਹਿਲੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ ਕਿ ਕਿਸ ਤਰ੍ਹਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦਾ ਵਾਈਟ ਹਾਊਸ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਅਤੇ ਫਰਸਟ ਲੇਡੀ ਡਾਕਟਰ ਜਿਲ ਬਾਈਡਨ ਵੱਲੋਂ ਸਵਾਗਤ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕੁਝ ਕਲਿੱਪਸ ਜੋ ਕਿ ਦਿਖਾਉਂਦੀਆਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਪ੍ਰੈਜ਼ੀਡੈਂਟ ਬਾਈਡਨ ਅਤੇ ਫਰਸਟ ਲੇਡੀ ਨੇ ਸਭ ਤੋਂ ਪਹਿਲੇ ਰਿਸੀਵ ਕੀਤਾ ਪ੍ਰਾਈਮ ਮਿਨਿਸਟਰ ਮੋਦੀ ਨੂੰ। ਐਂਡ ਵਾਂਸ ਅਗੇਨ ਮੋਦੀ ਨਿਊਯਾਰਕ ਸਿਟੀ ਵਿੱਚ ਸੀ ਬਟ ਅੱਜ ਅਫੀਸ਼ੀਅਲੀ ਵਾਸ਼ਿੰਗਟਨ DC ਵਾਈਟ ਹਾਊਸ ਵਿੱਚ ਪਹੁੰਚ ਚੁੱਕੇ ਹਨ। ਪ੍ਰੋਗਰਾਮ ਰੱਖਿਆ ਗਿਆ ਉਹਨਾਂ ਲਈ, ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ। ਇਹ ਜੋ ਸਵਾਗਤ ਉਹਨਾਂ ਦਾ ਕਲਚਰਲ ਕੁਛ ਐਲੀਮੈਂਟਸ ਦੇ ਨਾਲ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਅਤੇ ਇਤਿਹਾਸਿਕ ਤੁਸੀਂ ਕਹਿ ਲਓ ਹੈਪਨਿੰਗ ਅਕਰੈਂਸ ਹੈਗੀ। ਇਨ ਫੈਕਟ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਪ੍ਰੈਜ਼ੀਡੈਂਟ ਬਾਈਡਨ ਅਤੇ ਡਾਕਟਰ ਜਿਲ ਬਾਈਡਨ ਨੂੰ ਕੁਝ ਗਿਫਟਸ ਦਿੱਤੇ ਜੋ ਕਿ ਹਿੰਦੁਸਤਾਨ ਦੇ ਇਤਿਹਾਸ ਦੇ ਨਾਲ ਜੁੜੇ ਹੋਏ ਹਨ। ਇੰਟਰਸਟਿੰਗਲੀ ਇਨਫ ਇੱਕ ਇਹੋ ਜਿਹਾ ਡਾਇਮੰਡ ਦਿੱਤਾ ਜੋ ਕਿ ਲੈਬ ਗਰੋਨ ਹੀਰਾ ਹੈਗਾ, ਲੈਬੋਰੇਟਰੀ ਵਿੱਚ ਇਹਨੂੰ ਬਣਾਇਆ ਗਿਆ, ਨਾ ਕਿ ਇੱਕ ਜਿੱਦਾਂ ਅਸੀਂ ਨਾਰਮਲੀ ਡਾਇਮੰਡਸ ਨੂੰ ਧਰਤੀ ਵਿੱਚੋਂ ਐਕਸਟਰੈਕਟ ਕਰਦੇ ਹਾਂ। ਨੋ, not only that but in addition to that ਕੁਛ ਇਤਿਹਾਸਿਕ ਟੈਕਸਟ ਦਿੱਤੇ ਗਏ, first original copies of some texts. All of this goes to show that Prime Minister Narendra Modi ਕਿਸ ਤਰ੍ਹਾਂ ਇੰਡੀਆ ਦੀ cultural elements ਵਾਈਟ ਹਾਊਸ ਵਿੱਚ ਲੈ ਕੇ ਆ ਰਹੇ। ਨਾਓ ਦਿਸ ਇਜ਼ ਪ੍ਰੀਟੀ ਸਟੈਂਡਰਡ। ਜੋ ਇਹਦੇ ਵਿੱਚ ਸਟੈਂਡਰਡ ਨਹੀਂ ਹੈਗਾ ਲੇਕਿਨ ਜਿਸ ਚੀਜ਼ ਉੱਤੇ ਸਾਨੂੰ ਸਾਰਿਆਂ ਨੂੰ ਗੌਰ ਕਰਨਾ ਚਾਹੀਦਾ ਹੈ, that is that this state visit, ਇਸ ਅਹੁਦੇ ਦੀ, ਇਸ ਲੈਵਲ ਦੀ state visit ਪ੍ਰੈਜ਼ੀਡੈਂਟ ਬਾਈਡਨ ਸਿਰਫ ਤਾਂ ਸਿਰਫ ਆਪਣੇ ਟੈਨਿਅਰ ਦੇ ਵਿੱਚ ਤੀਜੀ ਵਾਰੀ ਹੋਸਟ ਕਰ ਰਹੇ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਪਹਿਲੇ
फ्रांस ਨੂੰ ਹੋਸਟ ਕੀਤਾ ਗਿਆ ਅਤੇ ਸਾਊਥ ਕੋਰੀਆ ਨੂੰ ਇਸ ਤਰੀਕੇ ਦੇ ਨਾਲ ਹੋਸਟ ਕੀਤਾ ਗਿਆ। This is very important because France and South Korea ਦੋਨੋਂ ਬਹੁਤ ਮਜ਼ਬੂਤ ਡੈਮੋਕ੍ਰੇਸੀਜ਼ ਮੰਨੀਆਂ ਜਾਂਦੀਆਂ, ਪ੍ਰੋਗਰੈਸਿਵ, ਜੋ ਆਪਣੇ ਲੋਕਾਂ ਦੀ ਡੋਮੈਸਟਿਕ ਪ੍ਰੋਗਰਾਮਸ ਨੂੰ ਬਹੁਤ ਪ੍ਰਾਇਓਰਿਟੀ ਦਿੰਦੇ ਹੈ, ਇਨਵੈਸਟ ਕਰਦੇ ਆਪਣੇ ਕੰਟਰੀ ਦੇ ਵਿੱਚ। ਇਨ ਡੈਮੋਕ੍ਰੇਸੀਜ਼ ਦੇ ਨਾਲ ਇੰਡੀਆ ਨੂੰ ਇਸ ਵੇਲੇ ਰੱਖਿਆ ਜਾ ਰਿਹਾ ਹੈ। So of course, as you can imagine, human rights watchdogs and ਇਹੋ ਜਿਹੇ lawmakers, ਇਹੋ ਜਿਹੇ groups ਵੱਲੋਂ ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਸ ਤਰ੍ਹਾਂ ਦੀ concerns ਉਠਾਈ ਜਾ ਰਹੇ ਹੈ ਕਿ ਇੰਡੀਆ ਡੈਮੋਕ੍ਰੈਟਿਕ ਵੈਲਿਊਜ਼ ਤੋਂ ਪਿੱਛੇ ਹਟ ਰਿਹਾ ਹੈ। ਬਟ ਉਸ ਚੀਜ਼ ਨੂੰ ਕਿ ਇਸ ਵਿਜ਼ਿਟ ਦੇ ਵਿੱਚ ਪ੍ਰੈਜ਼ੀਡੈਂਟ ਬਾਈਡਨ ਐਡਰੈਸ ਕਰਨਗੇ ਜਾਂ ਇਗਨੋਰ ਕਰਨਗੇ। ਅੱਜ ਸਵੇਰੇ ਜਦੋਂ ਵਾਈਟ ਹਾਊਸ ਦੇ ਸਾਊਥ ਲੌਨ ਉੱਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਅਫੀਸ਼ੀਅਲੀ ਕਮਿਊਨਿਟੀ ਵੱਲੋਂ ਵੈਲਕਮ ਕੀਤਾ ਗਿਆ, ਪਬਲਿਕਲੀ ਵੈਲਕਮ ਕੀਤਾ ਗਿਆ। ਕਾਫੀ ਸਾਰੇ ਕਮਿਊਨਿਟੀ ਮੈਂਬਰਸ ਉੱਥੇ ਮੌਜੂਦ ਸੀ। ਆਫ ਕੋਰਸ ਇੰਡੀਅਨ ਡੈਲੀਗੇਸ਼ਨ ਅਤੇ US ਡੈਲੀਗੇਸ਼ਨ ਦੇ ਸਾਰੇ ਡਿਪਲੋਮੈਟਿਕ ਮੈਂਬਰਸ ਵੀ ਮੌਜੂਦ ਸੀ। ਇੱਕ 21 ਗਨ ਸਲੂਟ ਦਿੱਤੀ ਗਈ। ਪ੍ਰੈਜ਼ੀਡੈਂਟ ਬਾਈਡਨ ਨੇ ਆਪਣੇ ਰਿਮਾਰਕਸ ਦਿੱਤੇ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਆਪਣੇ ਰਿਮਾਰਕਸ ਦਿੱਤੇ। ਐਂਡ ਵਨਸ ਅਗੇਨ ਜੋ ਮੇਨ ਮੁੱਦੇ ਸੀਗੇ ਉਹਨਾਂ ਤੋਂ ਪਿੱਛੇ ਹਟਦੇ ਹੋਏ ਕੁਝ ਇੰਸਟੈਂਸਿਸ ਵੇਖਣ ਨੂੰ ਮਿਲੇ। ਕਾਫੀ ਹਾਈ ਲੈਵਲ ਦੀ ਚੀਜ਼ਾਂ ਇਨ ਰਿਮਾਰਕਸ ਦੇ ਵਿੱਚ ਐਡਰੈਸ ਕੀਤੀਆਂ ਗਈਆਂ। ਬਟ ਅਗਰ ਤੁਸੀਂ ਨਿਊਜ਼ ਰਿਪੋਰਟਿੰਗ ਦੇਖੋ, ਸਾਨੂੰ ਹੈਡਲਾਈਨਸ ਦੱਸਦੀਆਂ ਕਿ ਕਿਸ ਤਰ੍ਹਾਂ ਜੋ ਵੱਡੇ ਏਜੰਡਾ ਆਈਟਮਸ ਹੈਗੇ ਇਸ ਟ੍ਰਿਪ ਦੇ ਵਿੱਚ ਜਾਂ ਐਡਰੈਸ ਹੋਣਗੇ ਜਾਂ ਨਹੀਂ। Once again, a 21 gun salute. This is really important because ਜਿਸ ਸ਼ੋਰ ਸ਼ਰਾਬੇ ਦੇ ਨਾਲ ਜਾਂ ਪੈਜੈਂਟਰੀ ਜਿਹਨੂੰ ਅਸੀਂ ਕਹਿੰਦੇ, ਜਿਸ ਤਰ੍ਹਾਂ ਤੁਸੀਂ ਅਗਲੀ ਸਲਾਈਡ ਦੇ ਵਿੱਚ ਵੀ ਵੇਖ ਸਕਦੇ ਹੋ, ਲਿਟਰਲੀ ਰੈੱਡ ਕਾਰਪੇਟ ਵੈਲਕਮ ਦਿੱਤਾ ਗਿਆ ਪ੍ਰਾਈਮ ਮਿਨਿਸਟਰ ਮੋਦੀ ਨੂੰ। ਇਹ ਸਾਨੂੰ ਇੱਕ ਅੰਦਾਜ਼ਾ ਦਿੰਦਾ ਹੈ ਕਿ ਪ੍ਰੈਜ਼ੀਡੈਂਟ ਬਾਈਡਨ ਕੁਝ ਟ੍ਰੇਡ ਆਫਸ ਕਰਨ ਨੂੰ ਤਿਆਰ ਹਨ। ਹੋਰ ਹੈਡਲਾਈਨਸ ਸਾਨੂੰ ਦੱਸਦੀਆਂ ਕਿਸ ਤਰ੍ਹਾਂ ਦੇ ਟ੍ਰੇਡ ਆਫਸ। ਡੈਮੋਕ੍ਰੇਸੀ ਵਰਸਸ geopolitical power, ਕਿ ਜਦੋਂ ਪ੍ਰੈਜ਼ੀਡੈਂਟ ਬਾਈਡਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ ਬਹਿ ਕੇ ਗੱਲ ਕਰਨਗੇ ਕਿ ਉਹ ਕਹਿਣਗੇ ਕਿ ਤੁਸੀਂ ਆਪਣੇ ਕੰਟਰੀ ਦੇ ਵਿੱਚ ਡੈਮੋਕ੍ਰੈਟਿਕ ਵੈਲਿਊਜ਼ ਤੋਂ ਪਿੱਛੇ ਹਟ ਰਹੇ ਹੋ, ਜਾਂ ਉਹਨਾਂ ਦਾ ਫੋਕਸ ਚਾਈਨਾ, ਟੈਕਨੋਲੋਜੀ ਐਂਡ ਰਸ਼ੀਆ ਉੱਤੇ ਜ਼ਿਆਦਾ ਹੋਏਗਾ। ਐਂਡ ਡਿਸਪਾਈਟ ਦ ਫੈਕਟ, ਜਿਸ ਤਰ੍ਹਾਂ ਨਿਊਯਾਰਕ ਦੇ ਵਿੱਚ ਕੱਲ੍ਹ ਦੀ ਹੀ ਗੱਲ ਹੈਗੀ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਯੋਗਾ ਕਰ ਰਹੇ ਸੀ, ਇੰਟਰਨੈਸ਼ਨਲ ਯੋਗਾ ਡੇ ਮਨਾ ਰਹੇ ਸੀ, ਯੋਗਾ ਦੇ ਤਹਿਤ ਯੂਨਿਟੀ ਦੀ ਗੱਲ ਕਰ ਰਹੇ ਸੀ, ਕਿ ਪ੍ਰੈਜ਼ੀਡੈਂਟ ਬਾਈਡਨ ਇਸ ਯੂਨਿਟੀ ਨੂੰ ਲੈ ਕੇ ਮਾਈਨੋਰਿਟੀ ਰਾਈਟਸ ਉੱਤੇ ਜੋ ਵਾਇਲੇਸ਼ਨਸ ਹੋਣੀਆਂ ਇੰਡੀਆ ਦੇ ਵਿੱਚ ਉਸ ਚੀਜ਼ ਨੂੰ ਉਠਾਉਣਗੇ, ਉਸ ਮੁੱਦੇ ਨੂੰ ਚੱਕਣਗੇ। ਜਦੋਂ ਅਸੀਂ ਇਸ ਨਵੀਂ ਰਿਲੇਸ਼ਨਸ਼ਿਪ ਦੀ ਗੱਲ ਕਰਦੇ ਹਾਂ ਜੋ ਕਿ ਇੰਡੀਆ ਅਤੇ USA ਦੇ ਵਿੱਚ ਹੋਰ ਅੱਗੇ ਡਿਵੈਲਪ ਹੋ ਰਹੀ ਹੈ, ਕਿ ਇਸ ਨਵੀਂ ਰਿਲੇਸ਼ਨਸ਼ਿਪ ਦੇ ਵਿੱਚ USA ਦਾ ਅਪਰ ਹੈਂਡ ਹੈਗਾ ਜਾਂ ਇਸ ਵੇਲੇ ਜੋ ਇੰਡੀਆ ਦੀ ਸਟ੍ਰੈਟੇਜਿਕ ਪੋਜੀਸ਼ਨ ਹੈਗੀ ਦੁਨੀਆ ਦੇ ਵਿੱਚ ਉਸ ਪੋਜੀਸ਼ਨ ਕਰਕੇ ਕਿ ਇੰਡੀਆ ਦਾ ਅਪਰ ਹੈਂਡ ਹੈ। ਇਨ ਫੈਕਟ ਜੋ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਈਲਨ ਮਸਕ ਟੈਸਲਾ ਦੇ ਈਲਨ ਮਸਕ ਦੇ ਨਾਲ ਮੀਟਿੰਗ ਨਿਊਯਾਰਕ ਦੇ ਵਿੱਚ ਹੋਈ, ਉਹ ਸਾਨੂੰ ਇੱਕ ਅੰਦਾਜ਼ਾ ਦਿੰਦੀ ਹੈ। ਇਨ ਫੈਕਟ ਈਲਨ ਮਸਕ ਮੀਟਿੰਗ ਤੋਂ ਬਾਅਦ ਕਹਿੰਦਾ ਆਈ ਐਮ ਅ ਫੈਨ ਆਫ ਮੋਦੀ। ਇਸ ਮੀਟਿੰਗ ਦੇ ਵਿੱਚ ਜੋ ਇਹਨਾਂ ਦੀ ਡਿਸਕਸ਼ਨਸ ਹੋਈਆਂ ਉਹਦੇ ਤਹਿਤ ਟੈਸਲਾ ਇੰਡੀਆ ਦੇ ਵਿੱਚ ਜਲਦ ਤੋਂ ਜਲਦ ਆਏਗਾ। ਐਂਡ ਈਲਨ ਮਸਕ ਨੇ ਕਿਹਾ ਕਿ ਮੋਦੀ ਰੀਅਲੀ ਕੇਅਰਸ ਅਬਾਊਟ ਇੰਡੀਆ। ਜੋ ਇਹਨੂੰ ਇੰਪ੍ਰੈਸ਼ਨ ਮਿਲਿਆ, ਕਹਿੰਦਾ ਮੋਦੀ ਰੀਅਲੀ ਕੇਅਰਸ ਅਬਾਊਟ ਇੰਡੀਆ ਬਿਕਾਜ਼ ਹੀ ਇਜ਼ ਪੁਸ਼ਿੰਗ ਅਸ ਟੂ ਮੇਕ ਸਿਗਨੀਫਿਕੈਂਟ ਇਨਵੈਸਟਮੈਂਟਸ ਇਨ ਇੰਡੀਆ ਵਿਚ ਇਜ਼ ਸਮਥਿੰਗ ਵੀ ਇੰਟੈਂਡ ਟੂ ਡੂ। We will be in India as soon as humanly possible। ਇਹ ਇੱਕ ਡਾਇਰੈਕਟ ਕੋਟ ਹੈਗੀ ਈਲਨ ਮਸਕ ਦੀ ਇਸ ਮੀਟਿੰਗ ਤੋਂ ਬਾਅਦ। ਐਂਡ ਆਫ ਕੋਰਸ ਜੋ ਤੁਸੀਂ ਕਹਿ ਲਓ ਪੋਪੂਲੈਰਿਟੀ ਦੇ ਨਾਲ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਇੱਥੇ ਸਵਾਗਤ ਕੀਤਾ ਜਾ ਰਿਹਾ ਹੈ, ਜਿਸ ਜਜ਼ਬੇ ਦੇ ਨਾਲ ਲੋਕੀ ਇਕੱਠੇ ਹੋ ਰਹੇ ਆ ਇਹਨਾਂ ਨੂੰ ਇੱਥੇ ਵੈਲਕਮ ਕਰਨ ਲਈ, ਉਹ ਤਾਂ ਇੱਕ ਵੱਖਰੀ ਚੀਜ਼ ਹੈਗੀ। ਬਟ ਸ਼ਾਇਦ ਸਭ ਤੋਂ ਵੱਡਾ ਮੁੱਦਾ ਇਨ ਦੋ ਲੀਡਰਸ ਦੇ ਵਿੱਚ ਚਾਈਨਾ ਦਾ ਹੋਏਗਾ। ਜਿੱਦਾਂ ਕਹਿੰਦੇ ਨਾ ਅੰਗਰੇਜ਼ੀ ਦੇ ਵਿੱਚ the enemy of my enemy is my friend। ਇਸ ਵੇਲੇ ਯੂਨਾਈਟਿਡ ਸਟੇਟਸ ਤੇ ਇੰਡੀਆ ਦਾ ਇੱਕ ਸ਼ੇਅਰਡ ਐਨਮੀ ਹੈਗਾ, ਐਂਡ ਦੈਟ ਇਜ਼ ਚਾਈਨਾ।
ਚਾਈਨਾ ਨੂੰ ਲੈ ਕੇ ਕਿਸ ਤਰ੍ਹਾਂ ਦੀ ਹੋਰ ਡੀਪਨਿੰਗ ਅਲਾਈਐਂਸਿਸ ਜਾਂ ਡਿਸਕਸ਼ਨਸ ਹੁੰਦੀਆਂ ਉਹਦੇ ਉੱਤੇ ਵੀ ਅਸੀਂ ਨਜ਼ਰ ਰੱਖਾਂਗੇ। ਬਟ ਜਦੋਂ ਅਸੀਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਤੁਸੀਂ ਕਹਿ ਲਓ ਜੋ ਅਪੀਲ ਲੈ ਕੇ ਇਹ ਆਏ ਗੱਲ ਕਰਦੇ ਹਾਂ, ਭਾਵੇਂ ਉਹ ਮਨ ਕੀ ਬਾਤ ਹੋਵੇ, ਭਾਵੇਂ ਉਹ ਉਹਨਾਂ ਦਾ ਜੋ ਇੱਥੇ ਆ ਕੇ ਇੱਥੇ ਦੀ ਪਬਲਿਕ ਦੇ ਵਿੱਚ ਇੰਡੀਆ ਦਾ ਨਾਮ ਅਤੇ ਕਲਚਰ ਇਸ ਤਰ੍ਹਾਂ ਲੈ ਕੇ ਆਉਣਾ ਉਹਦੀ ਗੱਲ ਹੋਏ, ਅੱਜ ਅਸੀਂ ਇਨ ਸਾਰੇ ਮੁੱਦਿਆਂ ਨੂੰ ਡਿਸਕਸ ਕਰਾਂਗੇ, ਇਨਕਲੂਡਿੰਗ ਦ ਫੈਕਟ ਦੈਟ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਸਰਕਾਰ ਦੇ ਹੇਠ ਨਾ ਕਿ ਸਿਰਫ ਹਿਊਮਨ ਰਾਈਟਸ ਡਿਟੀਰੀਓਰੇਟ ਹੁੰਦੇ ਹੋਏ ਅਸੀਂ ਵੇਖ ਰਹੇ ਹਾਂ, ਬਟ ਪੋਲੀਟੀਕਲ ਆਪੋਜੀਸ਼ਨ ਦੇ ਕਿਸ ਤਰ੍ਹਾਂ ਦੇ ਅਟੈਕਸ, ਪੋਲੀਟੀਕਲ ਆਪੋਜੀਸ਼ਨ ਨੂੰ ਲਾਚਾਰ ਕਿਸ ਤਰ੍ਹਾਂ ਕੀਤਾ ਜਾ ਰਿਹਾ ਉਹ ਵੇਖ ਰਹੇ ਹਾਂ, which begs the question, ਜਿਸ ਤਰ੍ਹਾਂ ਹੋਰ ਹੈਡਲਾਈਨਸ ਵੀ ਸਾਨੂੰ ਦੱਸਦੀ ਹੈ, begs the question ਕਿ ਇੰਡੀਆ USA ਦਾ ਐਲਾਈ ਹੈਗਾ। ਐਂਡ ਆਫ ਕੋਰਸ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ, ਇੱਥੇ ਦੇ ਜੋ ਲਾਅ ਮੇਕਰਸ ਹਨ, ਜਿਸ ਤਰ੍ਹਾਂ ਪਹਿਲੇ ਵੀ ਤੁਹਾਨੂੰ ਦੱਸਿਆ, ਸੈਨੇਟਰਸ, ਕਾਂਗਰਸਮੈਨ, tens of senators and congressmen, 70 ਤੋਂ ਵੱਧ ਨੇ ਇੱਕ ਲੈਟਰ ਸਾਈਨ ਕੀਤੀ ਇਸ ਵਿਜ਼ਿਟ ਨੂੰ ਲੈ ਕੇ, ਪ੍ਰੈਜ਼ੀਡੈਂਟ ਬਾਈਡਨ ਨੂੰ ਅਪੀਲ ਕਰਦੇ ਹੋਏ ਕਿ ਯੈਸ USA ਐਂਡ ਇੰਡੀਆ ਦੇ ਕਾਮਨ ਇੰਟਰਸਟਸ ਹਨ, ਬਟ ਐਜ਼ ਟੂ ਡੈਮੋਕ੍ਰੇਸੀਜ਼ ਉਹਨਾਂ ਦੀ ਵੈਲਿਊਜ਼ ਵੀ ਕਾਮਨਲੀ ਸ਼ੇਅਰਡ ਹੋਣੀਆਂ ਚਾਹੀਦੀਆਂ। ਇਨ ਵੈਲਿਊਜ਼ ਉੱਤੇ ਪ੍ਰੈਜ਼ੀਡੈਂਟ ਬਾਈਡਨ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਤੁਸੀਂ ਜ਼ਰੂਰ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ ਆਪਣੇ ਕੰਸਰਨਸ ਉਠਾਓ। ਐਂਡ ਇਨ ਕੰਸਰਨਸ ਨੂੰ ਲੈ ਕੇ ਹਜੇ ਤੱਕ ਇਹ ਦੱਸਿਆ ਜਾ ਰਿਹਾ, ਪ੍ਰੈਜ਼ੀਡੈਂਟ ਬਾਈਡਨ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸਲੀਵਨ ਵੱਲੋਂ, ਜਿਨ੍ਹਾਂ ਨੂੰ ਇਹੀ ਸਵਾਲ ਪੁੱਛਿਆ ਗਿਆ ਕਿ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਬਾਈਡਨ ਇੰਡੀਆ ਦੇ ਹਿਊਮਨ ਰਾਈਟਸ ਕੰਸਰਨਸ, ਡੈਮੋਕ੍ਰੇਸੀ ਦੇ ਉੱਤੇ ਜੋ ਅਟੈਕਸ ਹੋ ਰਹੇ, ਫਰੀडम ਆਫ ਸਪੀਚ ਦੇ ਉੱਤੇ ਜੋ ਅਟੈਕਸ ਹੋ ਰਹੇ, ਫਰੀडम ਆਫ ਪ੍ਰੈਸ ਉੱਤੇ ਜੋ ਅਟੈਕਸ ਹੋ ਰਹੇ, ਇਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਬਾਈਡਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਪੁੱਛਣਗੇ। ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸਲੀਵਨ ਨੇ ਇਹ ਕਿਹਾ ਕਿ ਮਿਸਟਰ ਬਾਈਡਨ will not be betraying his commitment to democracy, ਕਿ ਪ੍ਰੈਜ਼ੀਡੈਂਟ ਬਾਈਡਨ ਡੈਮੋਕ੍ਰੇਸੀ ਦੇ ਨਾਲ ਖੜੇ ਹਨ ਡਟ ਕੇ, ਐਂਡ ਇਸ ਮੀਟਿੰਗ ਕਰਕੇ ਉਹ ਉਸ ਚੀਜ਼ ਤੋਂ ਪਿੱਛੇ ਨਹੀਂ ਹਟ ਰਹੇ, ਬਟ ਉਹ ਡਿਪਲੋਮੈਟਿਕਲੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ ਇਸ ਮੁੱਦੇ ਨੂੰ ਐਡਰੈਸ ਕਰਨਗੇ ਵਿਦਆਊਟ ਕਮਿੰਗ ਅਕ੍ਰੋਸ ਐਜ਼ ਸਮਵਨ ਟਾਕਿੰਗ ਡਾਊਨ ਟੂ ਔਰ ਲੈਕਚਰਿੰਗ another country that has a proud history of sovereignty. ਇਹ ਡਾਇਰੈਕਟ ਕੋਟ ਹੈਗੀ ਜੇਕ ਸਲੀਵਨ ਦੀ ਕਿ ਪ੍ਰੈਜ਼ੀਡੈਂਟ ਬਾਈਡਨ ਯੈਸ ਇਸ ਚੀਜ਼ ਨੂੰ ਐਡਰੈਸ ਜ਼ਰੂਰ ਕਰਨਗੇ, ਲੇਕਿਨ ਕਿਸੇ ਲੈਕਚਰਬਾਜ਼ੀ ਦੇ ਤੌਰ ਨਹੀਂ, ਇੱਕ ਇਕੁਅਲ ਦੇ ਤੌਰ ਤੇ। ਸੋ ਸ਼ਾਇਦ ਇਹ ਇੱਕ ਨਵਾਂ ਪਹਿਲੂ ਹੈਗਾ ਇਸ ਬਾਇਲੈਟਰਲ ਰਿਲੇਸ਼ਨਸ਼ਿਪ ਦੇ ਵਿੱਚ, ਕਿੰਨੇ ਡੈਕੇਡਸ ਤੋਂ ਸ਼ਾਇਦ ਤੁਸੀਂ ਕਹਿ ਸਕਦੇ ਹੋ ਕੋਲਡ ਵਾਰ ਦੇ ਟਾਈਮ ਤੋਂ, ਜਦੋਂ ਇੰਡੀਆ ਗਲੋਬਲ ਸਟੇਜ ਤੇ ਇਮਰਜ ਹੋ ਰਿਹਾ ਸੀ ਐਜ਼ ਅ ਫੋਰਸ ਟੂ ਬੀ ਰੈਕਨਡ ਵਿਦ, ਐਜ਼ ਅ ਪੋਟੈਂਸ਼ੀਅਲ ਐਲਾਈ, 70s ਤੋਂ ਲੈ ਕੇ ਹਜੇ ਤੱਕ ਆਫ ਕੋਰਸ ਯੂਨਾਈਟਿਡ ਸਟੇਟਸ ਦੀ ਸੁਪੀਰੀਅਰਿਟੀ ਰਹੀ ਹੈ ਗਲੋਬਲ ਤੌਰ ਤੇ ਵੀ, ਐਂਡ ਇੰਡੀਆ US ਰਿਲੇਸ਼ਨਸ਼ਿਪ ਦੇ ਵਿੱਚ ਵੀ, ਬਟ ਕੀ ਇੱਕ ਨਵਾਂ ਚੈਪਟਰ ਅਸੀਂ ਅਨਫੋਲਡ ਵੇਖ ਰਹੇ ਹਾਂ ਜਿੱਥੇ ਪ੍ਰੈਜ਼ੀਡੈਂਟ ਬਾਈਡਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਅਤੇ ਇੰਡੀਆ ਨੂੰ ਇੱਕ ਬਰਾਬਰ ਦਰਜੇ ਉੱਤੇ ਬਿਠਾ ਕੇ ਉਹਨਾਂ ਦੇ ਨਾਲ ਨੈਗੋਸ਼ੀਏਟ ਕਰਨਗੇ। ਵੈਰੀ ਇੰਟਰਸਟਿੰਗ ਟਾਈਮਸ ਇਨਡੀਡ। ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗੈਸਟ ਸਾਡੇ ਨਾਲ ਜੁੜੇ ਹਨ, ਉਹ ਵੀ ਆਪ ਦੇ ਵਿਚਾਰ ਇਸ ਵਿਜ਼ਿਟ ਉੱਤੇ ਅਤੇ ਕੀ ਐਕਸਪੈਕਟੇਸ਼ਨਸ ਹੋਣੀਆਂ ਚਾਹੀਦੀਆਂ ਇਹੋ ਜਿਹੀ ਸਟੇਟ ਵਿਜ਼ਿਟ ਤੋਂ ਸਾਡੀ ਕਮਿਊਨਿਟੀ ਵੱਲੋਂ, ਸਾਡੇ ਅਮਰੀਕਨਸ ਹੋਣ ਦੇ ਨਾਤੇ, ਇੱਥੇ ਸਿਟੀਜ਼ਨਸ ਰੈਜ਼ੀਡੈਂਟਸ ਹੋਣ ਦੇ ਨਾਤੇ, ਐਂਡ ਡੈਮੋਕ੍ਰੇਸੀ ਦੇ ਬਲੀਵਰਸ ਹੋਣ ਦੇ ਨਾਤੇ ਕੀ ਸਾਡੀ ਉਮੀਦਾਂ ਹੋਣੀਆਂ ਚਾਹੀਦੀਆਂ ਇਸ ਸਟੇਟ ਵਿਜ਼ਿਟ ਤੋਂ। ਇਨ ਸਾਰੀ ਚੀਜ਼ਾਂ ਦੀ ਗੱਲ ਕਰਾਂਗੇ। ਇੱਕ ਇਤਿਹਾਸਿਕ ਸਟੇਟ ਵਿਜ਼ਿਟ ਇਸ ਵੇਲੇ ਜਾਰੀ ਹੈ ਵਾਸ਼ਿੰਗਟਨ DC ਦੇ ਵਿੱਚ। ਇੰਡੀਅਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਪੌਂਪ ਐਂਡ ਸਰਕਮਸਟੈਂਸ, ਪੈਜੈਂਟਰੀ, ਫੈਨਫੇਅਰ, ਰੌਲੇ ਰੱਪੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਐਂਡ ਕਿਤੇ ਨਾ ਕਿਤੇ ਪ੍ਰੈਜ਼ੀਡੈਂਟ ਬਾਈਡਨ, ਜੋ ਕਿ ਦੁਨੀਆ ਦੀ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਦੇ ਲੀਡਰ ਹਨ, ਆਪਣੀ ਡੈਮੋਕ੍ਰੈਟਿਕ ਵੈਲਿਊਜ਼ ਨੂੰ ਬੈਕ ਸੀਟ ਦੇ ਕੇ ਇੱਕ ਗਰੋਇੰਗਲੀ ਇੰਪੋਰਟੈਂਟ ਐਲਾਈ ਦੇ ਨਾਲ
ਸੰਬੰਧ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਜਿੱਥੇ ਅਸੀਂ ਤੁਹਾਨੂੰ ਦੱਸਿਆ ਕਿ ਸਾਡੀ ਕਮਿਊਨਿਟੀ ਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਦੀ ਟਰੈਕ ਰੈਕਡ ਨੂੰ ਲੈ ਕੇ ਅਤੇ ਇਸ ਵਿਜ਼ਿਟ ਨੂੰ ਲੈ ਕੇ ਮਿਕਸਡ ਰਿਐਕਸ਼ਨਸ ਵੇਖਣ ਨੂੰ ਮਿਲ ਰਹੇ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਇਹੋ ਜਿਹੇ ਗੈਸਟ ਦੇ ਨਾਲ ਗੱਲ ਕਰਾਉਣਾ ਚਾਹੁੰਦੀ ਹਾਂ ਜੋ ਕਿ ਆਪ ਇੱਥੇ ਪੋਲੀਟੀਕਲੀ ਐਕਟਿਵ ਹਨ ਯੂਨਾਈਟਿਡ ਸਟੇਟਸ ਦੇ ਵਿੱਚ। ਅਸੀਂ ਕਹਿ ਸਕਦੇ ਹਾਂ ਇਨਫੈਕਟ ਕਿ US ਪੋਲੀਟੀਕਲ ਸਿਸਟਮ ਦੇ ਇੱਕ ਸਿੱਖ ਵੈਟਰਨ ਹਨ। ਇੰਨੇ ਪੁਰਾਣੇ ਸਮੇਂ ਤੋਂ ਇਸ ਸਿਸਟਮ ਦੇ ਨਾਲ ਉਹ ਵਾਕਿਫ ਹਨ। ਸੋ ਆਈ ਵਾਂਟ ਟੂ ਆਸਕ ਦਿਸ ਗੈਸਟ ਕਿ ਜਦੋਂ ਯੂਨਾਈਟਿਡ ਸਟੇਟਸ ਦੇ ਵਿੱਚ ਜਿੱਥੇ ਫਰਸਟ ਅਮੈਂਡਮੈਂਟ ਸਾਨੂੰ ਫਰੀडम ਆਫ ਸਪੀਚ ਗਾਰੰਟੀ ਕਰਦੀ ਹੈ, ਫਰੀडम ਆਫ ਪ੍ਰੈਸ ਕਿੰਨੀ ਮਹੱਤਵਪੂਰਨ ਹੈਗੀ, the right for peaceful assembly, demonstration, protest ਕਿੰਨੇ ਮਾਇਨੇ ਰੱਖਦੀ ਹੈ, ਜਦੋਂ ਇਹ ਕੰਟਰੀ ਇੱਕ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵਰਗੇ ਲੀਡਰ ਨੂੰ ਹੋਸਟ ਕਰਦਾ ਹੈ, ਕੀ ਪ੍ਰਾਇਓਰਿਟੀਜ਼ ਹੋਣੀਆਂ ਚਾਹੀਦੀਆਂ ਉਨ ਡਿਸਕਸ਼ਨਸ ਦੇ ਵਿੱਚ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਅੱਜ ਸ਼ਾਮ ਦੇ ਪਹਿਲੇ ਗੈਸਟ ਨੂੰ ਸਵਾਗਤ ਕਰਦੇ ਹੋਏ। ਜੁਆਇਨਿੰਗ ਅਸ ਫਰਮ ਹਿਊਸਟਨ ਟੈਕਸਸ ਡਾਕਟਰ ਹਰਦਮ ਸਿੰਘ ਆਜ਼ਾਦ ਜੀ। ਸਭ ਤੋਂ ਪਹਿਲੇ ਡਾਕਟਰ ਹਰਦਮ ਸਿੰਘ ਆਜ਼ਾਦ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਸਭ ਤੋਂ ਪਹਿਲੇ ਤਾਂ ਗ੍ਰੇਟ ਹੈਵਿੰਗ ਯੂ ਔਨ ਦ ਪ੍ਰੋਗਰਾਮ। ਜਦੋਂ ਵੀ ਅਸੀਂ ਉਸ ਇੰਟਰਸੈਕਸ਼ਨ ਦੀ ਗੱਲ ਕਰਦੇ ਹਾਂ ਜੋ ਸਾਡੀ ਸਿੱਖ ਕਮਿਊਨਿਟੀ ਅਤੇ US ਪੋਲੀਟੀਕਲ ਸਿਸਟਮ ਦੇ ਵਿੱਚ ਹੈਗਾ, ਤੁਹਾਡਾ ਨਾਮ ਸਭ ਤੋਂ ਅੱਗੇ ਆਉਂਦਾ ਹੈ। ਨਾ ਕਿ ਤੁਸੀਂ ਇਸ ਏਰੀਆ ਦੇ ਵਿੱਚ ਕਿੰਨੇ ਐਕਟਿਵ ਹੋ ਬਿਜ਼ਨਸ ਤੌਰ 'ਤੇ, ਕਮਿਊਨਿਟੀ ਲੀਡਰ ਦੇ ਤੌਰ 'ਤੇ, ਤੁਹਾਨੂੰ ਕੌਣ ਨਹੀਂ ਜਾਣਦਾ। ਡਾਕਟਰ ਸਾਹਿਬ, ਤੁਸੀਂ ਇਸ ਕੰਟਰੀ ਦੀ ਵੈਲਿਊ ਸਿਸਟਮ ਦੇ ਨਾਲ ਕਿੰਨੇ ਪੁਰਾਣੇ, ਕਿੰਨੇ ਦਹਾਕਿਆਂ ਤੋਂ ਵਾਕਿਫ ਹੋ, ਉਸ ਚੀਜ਼ ਨੂੰ ਮਾਇਨੇ ਦਿੰਦੇ ਹੋ। ਅੱਜ ਦੀ ਡੇਟ ਦੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਪ੍ਰੈਜ਼ੀਡੈਂਟ ਬਾਈਡਨ ਦੇ ਨਾਲ ਮਿਲ ਰਹੇ ਹੈ, ਡਿਸਕਸ਼ਨਸ ਚੱਲ ਰਹੀਆਂ ਹਨ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ, ਜੋ ਕਮਿਊਨਿਟੀ ਮੈਂਬਰਸ ਜਾਂ ਡਾਇਸਪੋਰਾ ਜਾਂ ਹਿਊਮਨ ਰਾਈਟਸ ਵਾਚਡੌਗ ਗਰੁੱਪਸ ਪ੍ਰਾਈਮ ਮਿਨਿਸਟਰ ਮੋਦੀ ਦੇ ਵਿਰੋਧ ਦੇ ਵਿੱਚ ਅੱਜ ਬੋਲ ਰਹੇ ਹਨ, ਕਿਸ ਤਰ੍ਹਾਂ ਦੀ ਕ੍ਰਿਟਿਸਿਜ਼ਮਸ ਖਾਸ ਕਰਕੇ ਇਸ ਅਫੀਸ਼ੀਅਲ ਸਟੇਟ ਵਿਜ਼ਿਟ ਨੂੰ ਲੈ ਕੇ ਤੁਸੀਂ ਸੁਣ ਰਹੇ ਹੋ ਕਮਿਊਨਿਟੀ ਵਿੱਚੋਂ? ਦੇਖੋ, ਕਮਿਊਨਿਟੀ ਦੇ ਦਿਲ ਬਲੂੰਦਰੇ ਗਏ ਹੈ। ਪਿਛਲੇ ਕੁਝ ਦਹਾਕਿਆਂ ਤੋਂ ਹੀ ਲੈ ਲਓ ਤੁਸੀਂ, ਸੰਨ 84 ਤੋਂ ਬਾਅਦ ਸਮਝ ਲਓ ਕਿ ਡਾਇਸਪੋਰਾ ਸਿੱਖ ਬਹੁਤ ਹੀ ਚੇਤਨਤਾ ਵਿੱਚ ਆਇਆ ਹੈ ਕਿ ਪਾਰਟਲੀ ਇਸ ਕਰਕੇ ਕਿ ਅਸੀਂ ਇੱਥੇ ਆਜ਼ਾਦੀ ਦਾ ਕੀ ਮਤਲਬ ਹੈ ਉਹਦਾ ਅਸੀਂ ਰਸ ਮਾਣ ਰਹੇ ਹਾਂ। ਤੇ ਜਦੋਂ ਅਸੀਂ ਕੰਪੇਅਰ ਕਰਦੇ ਹਾਂ, ਸਾਨੂੰ ਇਹ ਸੁਣਨ ਵਿੱਚ ਆਉਂਦਾ ਹੈ ਕਿ ਆਪਣੇ ਹਿਊਮਨ ਰਾਈਟਸ ਦਾ, ਸਿਵਲ ਰਾਈਟਸ ਦਾ ਬਹੁਤ ਹੀ ਧੱਕਾ ਚੱਲ ਰਿਹਾ ਮੋਦੀ ਸਰਕਾਰ ਦੇ ਵਿੱਚ, ਤੇ ਉਸ ਤੋਂ ਪਹਿਲਾਂ ਵੀ ਸਰਕਾਰਾਂ ਜੋ ਆਈਆਂ। ਮੈਂ ਤੇ ਇਸ ਗੱਲ ਤੇ ਇਹ ਨਤੀਜੇ ਤੇ ਪਹੁੰਚਿਆ ਕਿ ਜਿਹੜੀ ਪੋਲੀਟੀਕਲ ਸਿਸਟਮ ਦੇ ਵਿੱਚ ਜਦੋਂ ਧਰਮ ਪੰਥ ਕਰਕੇ ਉੱਡ ਜਾਂਦਾ ਹੈ ਤੇ ਫਿਰ ਉਹਨਾਂ ਦੇ ਮੋਰਲ ਕ੍ਰਾਈਸਿਸ, ਮੋਰਲ ਐਥੀਕਲ ਬੇਸ ਖਤਮ ਹੋ ਜਾਂਦਾ ਹੈ, ਐਂਡ ਦੇ really are looking for commercial advantage. Each country has much to gain, and it becomes only about commercial, not about human fundamental values. Having lived in this country and enjoyed the First Amendment rights, right to assembly, peaceably meeting anybody you want to meet, at any time you want to meet, expressing your views, whether they are good, bad, indifferent, as long as they are done peaceably. So when we hear as Sikh diaspora that India ਦੇ ਵਿੱਚ ਇਹ basic ਹੱਕ ਹੈ ਨਹੀਂ ਗੇ, ਤੇ ਸਾਨੂੰ ਦੁੱਖ ਜ਼ਰੂਰ ਹੁੰਦਾ ਹੈ। ਪਰ ਹੁਣ ਜੋ ਪਿੱਛੇ ਕੁਝ ਹੋ ਰਿਹਾ ਹੈ, ਪਿਛਲੇ ਕੁਝ ਮਹੀਨਿਆਂ ਤੋਂ ਖਾਸ ਕਰਕੇ ਇਹ ਦੁਬਾਰਾ ਸਰਗਰਮੀ ਸ਼ੁਰੂ ਕੀਤੀ ਹੈ। ਸਿੱਖਾਂ ਨੂੰ ਪੰਜਾਬ ਵਿੱਚ ਬਹੁਤ ਜ਼ਿਆਦਾ ਤੰਗ ਕੀਤਾ ਜਾ ਰਿਹਾ ਹੈ, ਸਿੱਖਾਂ ਦੇ ਕਤਲ ਹੋ ਰਹੇ ਨੇ ਥਾਂ ਥਾਂ ਦੇ ਉੱਤੇ। ਇਟਸ ਨਾਟ ਅਜੇ ਪਿਛਲੇ ਹਫ਼ਤੇ ਦੀ ਖਬਰ ਹੈ, ਭਾਈ ਨਿੱਜਰ
ਸਰੀ ਕੈਨੇਡਾ ਦੇ ਵਿੱਚ ਖਤਮ ਕੀਤਾ ਗਿਆ। So yes, long answer to your simple question, Sikh diaspora is hurting because what the Sikhs want is the right to live free, and that right has been denied consistently. That's my understanding where we are today. ਡਾਕਟਰ ਸਾਹਿਬ ਇੱਕ ਥੀਮ ਇਮਰਜ ਹੋ ਰਹੀ ਹੈ ਐਂਡ ਤੁਸੀਂ ਐਗਜ਼ੈਕਟਲੀ ਉਸੇ ਨਿਸ਼ਾਨੇ ਤੇ ਗੱਲ ਕੀਤੀ। ਥੀਮ ਇਮਰਜ ਹੋ ਰਹੀ ਹੈ ਇਸ ਵਿਜ਼ਿਟ ਨੂੰ ਲੈ ਕੇ ਕਿ USA ਇੰਡੀਆ ਦੇ ਜੋ ਸ਼ੇਅਰਡ ਇੰਟਰਸਟਸ ਹੈਗੇ ਉਹਨਾਂ ਦੀ ਸ਼ੇਅਰਡ ਮੋਰਲਸ ਤੋਂ ਵੱਧ ਪ੍ਰਾਇਓਰਿਟੀ ਤੇ ਰੱਖੇ ਜਾ ਰਹੇ ਹੈ। ਦੋ ਡੈਮੋਕ੍ਰੇਸੀਜ਼ ਹੋਣ ਦੇ ਨਾਤੇ ਜੋ ਡੈਮੋਕ੍ਰੈਟਿਕ ਵੈਲਿਊਜ਼ ਹਨ ਜਿਨ੍ਹਾਂ ਉੱਤੇ ਗੌਰ ਕਰਨਾ ਚਾਹੀਦਾ ਹੈ ਉਹਨਾਂ ਨੂੰ ਇੱਕ ਪਾਸੇ ਰੱਖ ਕੇ ਵੱਖ ਮੇਨਸਟ੍ਰੀਮ ਮੀਡੀਆ ਰਿਪੋਰਟ ਕਰ ਰਹੀ ਹੈ ਐਗਜ਼ੈਕਟਲੀ ਲਾਈਕ ਯੂ ਸੈਡ ਦੈਟ ਪ੍ਰੈਜ਼ੀਡੈਂਟ ਬਾਈਡਨ ਦਾ ਫੋਕਸ ਟ੍ਰੇਡ ਅਤੇ ਚਾਈਨਾ ਨੂੰ ਕਿਸ ਤਰ੍ਹਾਂ ਦਬਾਉਣਾ ਹੈ ਉਹ ਜੀਓਪੋਲੀਟੀਕਲ ਏਰੀਆਜ਼ ਦੇ ਵਿੱਚ ਜ਼ਿਆਦਾ ਹੈਗਾ। ਬਟ ਵਿਦਿਨ ਦ ਯੂਨਾਈਟਿਡ ਸਟੇਟਸ ਈਵਨ ਸਾਡੀ ਕਮਿਊਨਿਟੀ ਤੋਂ ਬਾਹਰ ਹਟ ਕੇ ਵੀ ਅਗਰ ਅਸੀਂ ਵੇਖੀਏ US ਲਾਅ ਮੇਕਰਸ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਾਂਗਰਸਮੈਨ ਐਂਡ ਵੂਮਨ ਐਜ਼ ਵੈਲ ਐਜ਼ ਸੈਨੇਟਰਸ ਹੈਵ ਸਾਈਨਡ ਦਿਸ ਲੈਟਰ ਜੋ ਕਿ ਪ੍ਰੈਜ਼ੀਡੈਂਟ ਬਾਈਡਨ ਨੂੰ ਪੇਸ਼ ਕੀਤੀ ਗਈ ਜਿਹਦੇ ਵਿੱਚ ਉਹ ਅਪੀਲ ਕਰਦੇ ਦੈਟ ਯੈਸ ਵਾਈਲ ਵੀ ਡੂ ਹੈਵ ਕਾਮਨ ਇੰਟਰਸਟਸ ਪਲੀਜ਼ ਪ੍ਰੈਜ਼ੀਡੈਂਟ ਬਾਈਡਨ ਡੂ ਐਡਰੈਸ the common moral values ਜੋ ਸਾਡੇ ਮੁਲਕਾਂ ਦੇ ਵਿੱਚ ਪ੍ਰਾਇੋਰਟੀ ਤੇ ਰੱਖਣੀਆਂ ਚਾਹੀਦੀਆਂ like freedom of speech, like minority rights. ਡਾਕਟਰ ਸਾਹਿਬ how do you think President Biden and ਤੁਹਾਨੂੰ ਇੱਥੇ ਦਾ ਇੰਨਾ ਤਜਰਬਾ ਹੈਗਾ ਹਰ ਇੱਕ ਅਹੁਦੇ ਦੇ elected official ਦਾ ਤੁਹਾਡੇ opinion ਦੇ ਵਿੱਚ President Biden ਕਿਸ ਤਰੀਕੇ ਦੇ ਨਾਲ ਇਨ issues ਨੂੰ address ਕਰ ਸਕਦੇ ਹੈ Prime Minister ਮੋਦੀ ਦੇ ਨਾਲ? By being a decent human being, if you look at the constitution of both India and United States, they are called republics, which is a representative democracy. Both on surface espouse the same values of ਅਸੀਂ ਇੱਕ ਦੂਜੇ ਇਨਸਾਨ ਨੂੰ ਚੰਗੀ ਤਰ੍ਹਾਂ ਵਰਤਾਰਾ ਕਰੀਏ, do unto others as you want them to be treated by them. And that is so human, so fundamental, that in the long run it becomes even the commerce. When it ignores it, it cannot last. It will always be a tactical cat and mouse game, that we do this, where the human values bring us to our foundational truth, which is, hey, there is a mutual interest, but there are overarching mutual values. When we leave those values behind, which seems to be the case going on right now, then anything goes, and there is no compass that guides us towards a righteous path, and innocent people suffer, and that dream of the representative democracies are not realized. जी डॉक्टर साहब ਤੁਸੀਂ ਇਸ relationship of convenience ਦਾ ਜ਼ਿਕਰ ਕਰ ਰਹੇ ਹੋ ਰਾਈਟ ਖਾਸ ਕਰਕੇ ਇਕਨੋਮਿਕ ਤੌਰ ਤੇ ਆਈ ਮੀਨ ਪ੍ਰਾਈਮ ਮਿਨਿਸਟਰ ਮੋਦੀ ਹੈਜ਼ ਮੈਟ ਵਿਦ ਈਲਨ ਮਸਕ ਆਫ ਟੈਸਲਾ ਹੋਰ ਟੈਕ ਲੀਡਰਸ ਦੇ ਨਾਲ ਉਹਨਾਂ ਦੇ ਏਜੰਡੇ ਤੇ ਮੀਟਿੰਗ ਸੈੱਟ ਹਨ ਆਫ ਕੋਰਸ ਟ੍ਰੇਡ ਐਂਡ ਟੈਕਨੋਲੋਜੀ ਇਜ਼ ਅ ਬਿਗ ਥੀਮ ਜਿਹਦੇ ਉੱਤੇ ਦੋਨੋਂ ਲੀਡਰਸ ਦੇ ਵਿੱਚ ਵੀ ਗੱਲ ਹੋਏਗੀ ਪ੍ਰੈਜ਼ੀਡੈਂਟ ਬਾਈਡਨ ਐਂਡ ਪ੍ਰਾਈਮ ਮਿਨਿਸਟਰ ਮੋਦੀ ਤੁਹਾਡੇ ਖਿਆਲ 'ਚ ਅੱਜ ਦੀ ਡੇਟ ਦੇ ਵਿੱਚ ਯੂ ਆਰ ਬਿਜ਼ਨਸਮੈਨ ਰਾਈਟ ਅਗਰ ਅਸੀਂ ਆਬਜੈਕਟਿਵ ਤਰੀਕੇ ਦੇ ਨਾਲ ਵੇਖਣਾ ਹੋਏ ਇਨ ਦੋ ਲੀਡਰਸ ਦੀ ਤੁਸੀਂ ਕਹਿ ਲਓ ਦਰਜੇ ਨੂੰ ਤੁਹਾਡੇ ਓਪੀਨੀਅਨ ਦੇ ਵਿੱਚ ਇਕਨੋਮਿਕ ਅਪਰ ਹੈਂਡ so to speak ਕਿਹਦੇ ਕੋਲ ਹੈਗਾ ਅੱਜ ਦੀ ਡੇਟ ਦੇ ਵਿੱਚ do you feel that United States is economically in a position to make demands or ਅੱਜ ਦੀ ਡੇਟ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇੰਡੀਆ ਦੇ ਕੋਲ ਉਹ ਇਕਨੋਮਿਕ ਅਪਰ ਹੈਂਡ ਹੈ? ਦੇਖੋ ਬਿਜ਼ਨਸ ਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ ਕਸਟਮਰ ਇਜ਼ ਆਲਵੇਜ਼ ਰਾਈਟ
So if you have to sell something to the masses in India, India represents a very large market. So the United States naturally has that interest. And the people here who have to sell their wares all over the globe, they see that market. But being morally bankrupt is not the way to sustain a business. It won't be sustained. Any relationship, I think, will break down if the fundamental human qualities are sacrificed. If the human rights violations take place on a daily basis, a minority community is targeted for electoral gains, for example, just before elections, that has happened in successive governments in India, where either Sikhs or Muslims or Christians in some provinces are targeted. There are going to be price to pay, some of them maybe down the road, but it's not a good management, good leadership by any standard. When you sacrifice human values and focus only on current commerce positions, you're going to be finding, as I said before, playing a cat and mouse game. Right. And जो ਅੱਜ ਦੀ ਕਨਵੀਨੀਅੰਸ ਹੈਗੀ ਉਹ ਸ਼ਾਇਦ ਕੱਲ ਦੀ ਹੈਡੇਕ ਵੀ ਹੋ ਸਕਦੀ ਹੈ. Wise words as always, Dr. Hardam Singh Azad ji. Always appreciate having you on the program. Thank you for your time, sir. And we wish you in Houston and ਜੋ ਬਾਕੀ Texas ਦੇ ਵਿੱਚ ਰਹਿਣ ਵਾਲੇ ਹੈਗੇ the best of luck. I know you guys are having some pretty bad weather down there. Please stay safe, and I hope the electrical grid holds up. So far it's holding very well. Thank you very much. Of course. We appreciate JUS Punjabi taking the time to highlight some issues. Thank you so much, Dr. Azad. As always, a pleasure. Have a good rest of your evening. Sat Sri Akal. Waheguru ji ka khalsa. Waheguru ji ki fateh. ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਾਫੀ ਸਾਰੇ ਇਸ਼ੂਜ਼ ਉੱਭਰ ਕੇ ਅੱਗੇ ਆ ਰਹੇ ਹੈ ਇਸ ਸਟੇਟ ਵਿਜ਼ਿਟ ਨੂੰ ਲੈ ਕੇ ਜੋ ਲਾਅ ਮੇਕਰਸ ਇਸ ਚਿੱਠੀ ਤੇ ਆਪ ਦੇ ਸਿਗਨੇਚਰ ਲੈ ਕੇ ਪ੍ਰੈਜ਼ੀਡੈਂਟ ਬਾਈਡਨ ਨੂੰ ਅਪੀਲ ਕਰ ਰਹੇ ਹੈ ਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ ਇਨ ਇਸ਼ੂਜ਼ ਨੂੰ ਤੁਸੀਂ ਪਲੀਜ਼ ਪਿੱਛੇ ਨਾ ਛੱਡਿਓ. ਅੱਜ ਅਸੀਂ ਉਸ ਹਿਸਟੋਰਿਕ ਸਟੇਟ ਵਿਜ਼ਿਟ ਨੂੰ ਲੈ ਕੇ ਤੁਹਾਡੇ ਨਾਲ ਪ੍ਰੋਗਰਾਮ ਪੇਸ਼ ਕਰ ਰਹੇ ਹਾਂ ਜੋ ਕਿ ਵਾਸ਼ਿੰਗਟਨ DC ਦੇ ਵਿੱਚ ਇਸ ਵੇਲੇ ਜਾਰੀ ਹੈ. ਪ੍ਰੈਜ਼ੀਡੈਂਟ ਬਾਈਡਨ ਅਤੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਇੱਕ ਅਫੀਸ਼ੀਅਲ ਸਟੇਟ ਡਿਨਰ ਦੇ ਵਿੱਚ ਇਸ ਵੇਲੇ ਮੌਜੂਦ ਹਨ. ਐਂਡ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਇੱਕ ਵਾਰੀ ਫਿਰ ਕਿ ਇਸ ਲੈਵਲ ਦਾ ਇਸ ਅਹੁਦੇ ਦਾ ਸਟੇਟ ਡਿਨਰ ਪ੍ਰੈਜ਼ੀਡੈਂਟ ਬਾਈਡਨ ਦੀ ਪੂਰੀ ਟੈਨਿਅਰ ਦੇ ਵਿੱਚ ਸਿਰਫ ਉਹ ਤੀਜੀ ਵਾਰੀ ਰੱਖ ਰਹੇ ਹੈ. ਇਸ ਤੋਂ ਪਹਿਲੇ ਫਰਾਂਸ ਅਤੇ ਸਾਊਥ ਕੋਰੀਆ ਨੂੰ ਇਸ ਤਰ੍ਹਾਂ ਦਾ ਟ੍ਰੀਟਮੈਂਟ ਦਿੱਤਾ ਗਿਆ. ਨਾਓ ਇਟਸ ਵਰਥ ਰਿਪੀਟਿੰਗ ਕਿ ਇਹ ਦੋਨੋਂ ਮੁਲਕ ਕਿੰਨੇ ਮਜ਼ਬੂਤ ਡੈਮੋਕ੍ਰੈਟਿਕ ਕੰਟਰੀਜ਼ ਹਨ, ਕਿੰਨੀ ਜ਼ਿਆਦਾ ਇਨ ਮੁਲਕਾਂ ਦੇ ਵਿੱਚ ਪ੍ਰੋਗਰੈਸ ਅਤੇ ਪੋਪੂਲੇਸ਼ਨ ਦੇ ਵਿੱਚ ਪਾਵਰ ਹੈਗੀ, ਭਾਵੇਂ ਉਹ ਪ੍ਰੋਟੈਸਟ ਕਰਨ ਦੀ ਹੋਏ, ਭਾਵੇਂ ਉਹ ਸਪੀਚ ਦੀ ਹੋਏ, ਪ੍ਰੈਸ ਦੀ ਹੋਏ, ਪੋਲੀਟੀਕਲ ਆਪੋਜੀਸ਼ਨ ਦੀ ਹੋਏ. ਐਂਡ ਅੱਜ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਇਹੋ ਜਿਹਾ ਟ੍ਰੀਟਮੈਂਟ ਮਿਲ ਰਿਹਾ ਹੈ ਵਾਸ਼ਿੰਗਟਨ DC ਦੇ ਵਿੱਚ ਕਾਫੀ ਸਾਰੇ ਸਵਾਲ ਉੱਠ ਰਹੇ ਹਨ, ਕੰਸਰਨਸ ਉੱਠ ਰਹੇ ਹਨ, ਨਾ ਕਿ ਸਿਰਫ ਇੰਟਰਨੈਸ਼ਨਲ ਅਤੇ ਨੈਸ਼ਨਲ ਵਾਚ ਡੌਗਸ ਐਂਡ ਰਿਸਰਚ ਇੰਸਟੀਟਿਊਸ਼ਨਸ ਵੱਲੋਂ, ਕਮਿਊਨਿਟੀ ਮੈਂਬਰਸ ਵੱਲੋਂ, ਡਾਇਸਪੋਰਾ ਵੱਲੋਂ, but even US sitting lawmakers, ਜਿਸ ਤਰ੍ਹਾਂ ਤੁਹਾਨੂੰ ਅਸੀਂ ਉਹ ਤਸਵੀਰਾਂ ਦਿਖਾਈਆਂ ਕਿ ਕਿਸ ਤਰ੍ਹਾਂ ਕਿੰਨੇ ਸਾਰੇ lawmakers, senators, congressmen and women have signed a letter to President Biden urging him ਕਿ ਜਿੱਥੇ ਤੁਸੀਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ US ਇੰਡੀਆ ਸ਼ੇਅਰਡ ਇੰਟਰਸਟ ਦੀ ਗੱਲ ਕਰੋਗੇ, ਸ਼ੇਅਰਡ ਡੈਮੋਕ੍ਰੈਟਿਕ ਵੈਲਿਊਜ਼ ਦੀ ਵੀ ਗੱਲ ਜ਼ਰੂਰ ਕਰਿਓ. ਤੇ ਸਾਡੇ ਅਗਲੇ ਗੈਸਟ ਸਾਨੂੰ ਇਸ ਲੈਟਰ ਬਾਰੇ, ਉਨ lawmakers ਦੇ ਕੰਸਰਨਸ ਬਾਰੇ ਐਂਡ ਕੁਝ ਇੰਪੋਰਟੈਂਟ ਇਸ਼ੂਜ਼ ਜੋ ਕਮਿਊਨਿਟੀ ਦੇ ਵਿੱਚ ਉੱਭਰ ਰਹੇ ਹੈ ਇਸ ਵਿਜ਼ਿਟ ਨੂੰ ਲੈ ਕੇ, ਇਹਦੇ ਬਾਰੇ ਥੋੜੇ ਵਿਚਾਰ ਸਾਂਝੇ ਕਰਨਗੇ. ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਆਰ ਨੈਕਸਟ ਗੈਸਟ ਫॉर द ਈਵਨਿੰਗ, ਜੁਆਇਨਿੰਗ ਅਸ ਫਰਮ ਕੈਲੀਫੋਰਨੀਆ, ਡਾਕਟਰ ਪ੍ਰਿਤਪਾਲ ਸਿੰਘ ਜੀ. ਸਭ ਤੋਂ ਪਹਿਲੇ ਡਾਕਟਰ ਸਾਹਿਬ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ. ਸਤਿ ਸ੍ਰੀ ਅਕਾਲ. ਖਾਲਸਾ ਵਾਹਿਗੁਰੂ ਜੀ ਕੀ ਫਤਿਹ. ਸਭ ਤੋਂ ਪਹਿਲੇ ਡਾਕਟਰ ਪ੍ਰਿਤਪਾਲ ਜੀ, ਤੁਸੀਂ ਸਾਡੇ ਨਾਲ ਅਕਸਰ ਜੁੜਦੇ ਹੋ ਇਹੋ ਜਿਹੇ ਹੀ ਮੁੱਦਿਆਂ ਉੱਤੇ ਇਨਫੋਰਮੇਸ਼ਨ ਸ਼ੇਅਰ ਕਰਨ ਲਈ ਜੋ ਕਿ US ਸਿਸਟਮ ਦੇ ਵਿੱਚ ਜੋ ਤਰਾਸਦੀ ਸਿੱਖਾਂ ਦੇ ਨਾਲ ਹੋਈ ਹੈ,
ਭਾਵੇਂ ਉਹ ਪੁਰਾਣੇ ਸਮੇਂ ਦੇ ਵਿੱਚ ਹੋਏ, ਭਾਵੇਂ ਔਨਗੋਇੰਗ ਜੋ ਟ੍ਰੀਟਮੈਂਟ ਹੋਏ, ਉਹਨੂੰ ਲੈ ਕੇ ਤੁਸੀਂ ਐਡਵੋਕੇਸੀ ਕਰਦੇ ਹੋ, ਅਗਵਾਈ ਕਰਦੇ ਹੋ। ਅਮਰੀਕਨ ਸਿੱਖ ਕਾਕਸ ਕਮੇਟੀ ਵੱਲੋਂ ਤੁਸੀਂ ਅਫੀਸ਼ੀਅਲ ਤੌਰ ਤੇ ਇੱਥੇ ਦੇ ਸਿਸਟਮ ਦੇ ਵਿੱਚ ਰਲ ਕੇ ਚੇਂਜ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹੋ। ਅੱਜ ਦੀ ਡੇਟ ਦੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਇੰਨਾ ਨਿੱਘਾ ਸਵਾਗਤ ਦਿੱਤਾ ਜਾ ਰਿਹਾ ਹੈ, ਸਭ ਤੋਂ ਪਹਿਲੇ ਡਾਕਟਰ ਪ੍ਰਿਤਪਾਲ ਜੀ, ਤੁਸੀਂ ਕੀ ਕ੍ਰਿਟਿਸਿਜ਼ਮਸ ਸੁਣ ਰਹੇ ਹੋ ਡਾਇਸਪੋਰਾ ਕਮਿਊਨਿਟੀ ਵਿੱਚੋਂ ਜਾਂ ਉਨ ਲਾਅ ਮੇਕਰਸ ਤੋਂ ਜਿਨ੍ਹਾਂ ਦੇ ਨਾਲ ਤੁਸੀਂ ਅਕਸਰ ਕੰਮ ਕਰਦੇ ਹੋ ਇਸ ਸਟੇਟ ਵਿਜ਼ਿਟ ਨੂੰ ਲੈ ਕੇ? ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਤੇ ਤੁਹਾਡੇ ਸਾਰੇ ਸੁਣਨ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸ਼ਮੀਤਾ ਜੀ, ਤੁਸੀਂ ਹਮੇਸ਼ਾ ਹੀ ਬੜੇ ਅੱਛੇ ਮੁੱਦੇ ਜਿਹੜੇ ਨੇ ਉਹ ਸੰਗਤ ਦੇ ਸਾਹਮਣੇ ਲੈ ਕੇ ਆਉਂਦੇ ਹੋ, ਪਬਲਿਕ ਨੂੰ ਇਸ ਗੱਲ ਤੋਂ ਆਗਾਹ ਕਰਦੇ ਹੋ ਕਿ ਸਾਡੇ ਆਲੇ ਦੁਆਲੇ ਅਤੇ ਗਲੋਬਲੀ ਕੀ ਵਾਪਰਿਆ। ਮੈਂ ਸਿੱਧਾ ਹੀ ਤੁਹਾਡੇ ਸਵਾਲ ਵੱਲ ਆਉਣਾ ਕਿ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਅੱਜ ਕੱਲ੍ਹ ਇੱਥੇ ਅਮਰੀਕਾ ਦਾ ਦੌਰਾ ਕਰ ਰਹੇ ਨੇ ਅਤੇ ਉਹਨਾਂ ਨੂੰ ਬੜੇ ਮਾਣ ਸਤਿਕਾਰ ਦੇ ਨਾਲ ਇੱਥੇ ਉਹਨਾਂ ਦਾ ਬੁਲਾਵਾ ਹੋਇਆ ਔਰ ਉਹਨਾਂ ਦਾ ਮਾਣ ਤਾਣ ਕੀਤਾ ਜਾ ਰਿਹਾ। ਪਰ ਨਾਲ ਦੀ ਨਾਲ ਉਹਨਾਂ ਦੀ ਇਸ ਫੇਰੀ ਨੂੰ ਲੈ ਕੇ ਸਿੱਖਾਂ ਸਮੇਤ ਹੋਰ ਬਹੁਤ ਸਾਰੀਆਂ ਕਮਿਊਨਿਟੀਜ਼, ਇੱਥੋਂ ਦੇ ਲਾਅ ਮੇਕਰਸ, ਉਹ ਸਾਰੇ ਚਿੰਤਤ ਨੇ ਕਿ ਇਹ ਜਿਹੜੀ ਹਿੰਦੁਸਤਾਨ ਦੀ ਜਿਹੜੀ ਵਾਗਡੋਰ ਆ ਜਿਹਨਾਂ ਦੇ ਹੱਥ 'ਚ ਹੈਗੀ ਆ, ਇਹ ਹਿੰਦੁਸਤਾਨ ਨੂੰ ਕਿੱਧਰ ਲੈ ਕੇ ਜਾ ਰਿਹਾ। ਮੈਂ ਜਿਸ ਤਰ੍ਹਾਂ ਤੁਹਾਡਾ ਸਵਾਲ ਹੈ ਕਿ ਜਿਹੜੀ ਪਿਛਲੇ ਦਿਨਾਂ ਵਿੱਚ ਇੱਥੋਂ ਦੇ 75 ਦੇ ਕਰੀਬ ਸੈਨੇਟਰਸ ਤੇ ਕਾਂਗਰਸ ਦੇ ਜਿਹੜੇ ਮੈਂਬਰ ਨੇ, ਉਹਨਾਂ ਨੇ ਆਪਣੇ ਪ੍ਰੈਜ਼ੀਡੈਂਟ ਨੂੰ ਜੋ ਬਾਈਡਨ ਨੂੰ ਇੱਕ ਚਿੱਠੀ ਲਿਖ ਕੇ ਮੰਗ ਕੀਤੀ ਹੈ ਕਿ ਜਿੱਥੇ ਅਸੀਂ ਸਭ ਤੋਂ ਪੁਰਾਣੀ ਡੈਮੋਕ੍ਰੇਸੀ ਅਮਰੀਕਾ ਅਤੇ ਹਿੰਦੁਸਤਾਨ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਡੈਮੋਕ੍ਰੇਸੀ ਤਾਂ ਮੈਂ ਇਹਨੂੰ ਪ੍ਰੋਸੀਜਰਲ ਡੈਮੋਕ੍ਰੇਸੀ ਕਹੂੰਗਾ, ਪਰ ਫਿਰ ਵੀ ਚਲੋ ਉਹਨਾਂ ਦੇ ਸ਼ਬਦਾਂ ਵਿੱਚ ਇਹ ਇੱਕ ਉਹਨਾਂ ਦੀ ਵੱਡੀ ਡੈਮੋਕ੍ਰੇਸੀ ਹੈ। ਅਤੇ ਜਦੋਂ ਤੁਸੀਂ ਵਪਾਰ ਦੀ ਅਤੇ ਹੋਰ ਉਹਨਾਂ ਦੇ ਨਾਲ ਸਿਕਿਉਰਿਟੀ ਦੀ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਦੇਣ ਲੈਣ ਕਰਨਾ ਜਾਂ ਕੋਈ ਸਮਝੌਤੇ ਕਰਨੇ ਆ, ਉੱਥੋਂ ਨਾਲ ਦੀ ਨਾਲ ਉਹਨਾਂ ਨੂੰ ਜੋ ਅਮਰੀਕਾ ਦੀਆਂ ਜਿਹੜੀਆਂ ਵੈਲਿਊਜ਼ ਨੇ, ਸਾਡੇ ਫੋਰ ਫਾਦਰਸ ਨੇ, ਜਿਹੜੇ ਇੱਥੇ ਦੇ ਬੇਸਿਕ ਥੰਮ ਨੇ ਸਾਡੀਆਂ ਜਿਹੜੀਆਂ ਵੈਲਿਊਜ਼ ਨੇ, ਉਹਨਾਂ ਬਾਰੇ ਵੀ ਤੁਸੀਂ ਜ਼ਰੂਰ ਪ੍ਰਾਈਮ ਮਿਨਿਸਟਰ ਨੂੰ ਆਗਾਹ ਕਰੋ ਔਰ ਡਿਸਕਸ਼ਨ ਦਾ ਇੱਕ ਪਾਰਟ ਬਣਾਓ। ਔਰ ਇਸ ਦਾ ਇੱਕ ਬਹੁਤ ਖੂਬਸੂਰਤ ਪਾਰਟ ਜਿਹੜਾ ਕਿ ਇਹਨਾਂ ਨੇ ਸਿਫਤ ਕਰਕੇ ਕਿਹਾ ਕਿ ਅਸੀਂ ਜਿਹੜੀ ਸਾਡੀ ਡੈਮੋਕ੍ਰੇਸੀ ਆ, ਕਿਸੇ ਵਿਅਕਤੀ ਵਿਸ਼ੇਸ਼ ਨੂੰ, ਵਿਅਕਤੀ ਵਿਸ਼ੇਸ਼ ਤੋਂ ਮੇਰਾ ਮਤਲਬ ਸਾਫ਼ ਮੋਦੀ ਦਾ ਹੈ ਕਿ ਕਿਸੇ ਵਿਅਕਤੀ ਵਿਸ਼ੇਸ਼ ਨੂੰ ਇਹ ਮਹੱਤਤਾ ਨਹੀਂ। ਅਸੀਂ ਦੋ ਡੈਮੋਕ੍ਰੇਸੀ ਜਿਹੜੀ ਹੈਗੀਆਂ ਉਹ ਆਪਸ ਵਿੱਚ ਹੀ ਗੱਲ ਕਰ ਰਹੇ ਹਾਂ ਔਰ ਬੜੇ ਵਾਜੇ ਤੌਰ 'ਤੇ ਚਿੱਠੀ ਲਿਖ ਕੇ, ਆਈ ਥਿੰਕ ਜਦੋਂ ਪਿਛਲੀ ਵਾਰੀ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਇੱਥੇ ਆਏ ਸੀ ਅਤੇ ਉਦੋਂ ਕੋਈ 36 ਦੇ ਕਰੀਬ ਕਾਂਗਰਸਮੈਨਾਂ ਨੇ ਉਹਨਾਂ ਨੂੰ ਚਿੱਠੀ ਦਿੱਤੀ ਸੀ, ਇੱਥੋਂ ਦੇ ਸਪੀਕਰ ਸਾਹਿਬ ਆ ਜਿਹੜੇ ਉਦੋਂ ਸੀਗੇ। ਪਰ ਇਸ ਵਾਰ ਤਾਂ ਇੱਥੋਂ ਦੇ ਜਿਹੜੇ ਲਾਅ ਮੇਕਰਸ ਨੇ ਉਹ ਇੰਨੇ ਜ਼ਿਆਦਾ ਕੰਸਰਨਡ ਨੇ ਹਿੰਦੁਸਤਾਨ ਦੀ ਸਿਚੁਏਸ਼ਨ ਨੂੰ ਲੈ ਕੇ, ਜਿਹੜੀ ਉੱਥੇ ਮਨੁੱਖੀ ਅਧਿਕਾਰਾਂ ਦਾ ਖਨਨ ਹੋ ਰਿਹਾ, ਪ੍ਰੈਸ ਦੀ ਆਜ਼ਾਦੀ ਨੂੰ ਮਤਲਬ ਖਰਾਬ ਕੀਤਾ ਜਾ ਰਿਹਾ, ਪ੍ਰੈਸ ਆਜ਼ਾਦ ਨਹੀਂ ਹੈਗੀ, ਇੰਡੀਵਿਜੂਅਲ ਆਜ਼ਾਦ ਨਹੀਂ ਹੈਗਾ। ਔਰ ਇੱਥੋਂ ਤੱਕ ਕਿ ਜਿਹੜੀ ਕਿ ਪਹਿਲੀ ਵਾਰੀ ਗੱਲ ਸਾਹਮਣੇ ਆਈ ਆ ਕਿ ਮਾਈਨੋਰਟੀਜ਼ 'ਤੇ ਜਿਹੜੇ ਤਸ਼ੱਦਦ ਹੋ ਰਹੇ ਨੇ, ਉਹਨਾਂ ਨੂੰ ਮਾਰਿਆ ਜਾ ਰਿਹਾ, ਉੱਥੇ ਇਕੱਲੇ ਇੰਡੀਵਿਜੂਅਲਸ ਨਹੀਂ, ਜਿਹੜੇ ਸਟੇਟ ਐਕਟਰ ਆ, ਜਿਹੜੇ ਸਰਕਾਰ ਦੀ ਸ਼ਹਿ ਦੇ ਨਾਲ ਇਹ ਸਾਰਾ ਕੁਛ ਹੋ ਰਿਹਾ, ਇਹ ਬਹੁਤ ਹੀ ਅਮਰੀਕਾ ਵਾਸਤੇ ਚਿੰਤਾ ਦਾ ਵਿਸ਼ਾ ਹੈ। ਔਰ ਅਮਰੀਕਨ ਜਿਹੜੇ ਲਾਅ ਮੇਕਰਸ ਨੇ, ਉਹਨਾਂ ਨੇ ਪ੍ਰੈਜ਼ੀਡੈਂਟ ਬਾਈਡਨ ਨੂੰ ਇਹ ਬੇਨਤੀ ਕੀਤੀ ਹੈ ਕਿ ਇਹ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਲ ਜ਼ਰੂਰ ਉਠਾਏ ਜਾਣ। ਔਰ ਪਿਛਲੇ 2-3 ਸਾਲ ਤੋਂ ਲਗਾਤਾਰ ਜਿਹੜਾ ਹਿੰਦੁਸਤਾਨ ਹੈ ਉਸ ਨੂੰ CPC ਕੰਟਰੀ ਆਫ ਪਾਰਟੀਕੂਲਰ ਕੰਸਰਨ ਜਿਹੜੀ ਯੂਐਸ ਦੀ ਰਿਪੋਰਟ ਆ ਉਹਦੇ ਵਿੱਚ ਦਿੱਤਾ ਜਾ ਰਿਹਾ। ਅਸੀਂ ਵੀ ਪਿਛਲੇ ਦਿਨਾਂ 'ਚ 7 ਜੂਨ ਨੂੰ, ਤੁਸੀਂ ਵੀ ਅਸ਼ਮੀਤਾ ਜੀ ਉਹ ਸਾਰੀ ਈਵੈਂਟ ਕਵਰ ਕੀਤੀ ਸੀ, ਅਸੀਂ ਉੱਥੇ ਇਸੇ ਤਰ੍ਹਾਂ ਦਾ ਜਿਹੜਾ ਇਸ਼ੂ ਆ ਯੂਨਾਈਟਿਡ ਨੇਸ਼ਨਸ ਦੇ ਅੰਡਰ ਸੈਕਟਰੀ ਜਨਰਲ, ਇੰਟਰਨੈਸ਼ਨਲ ਰਿਲੀਜੀਅਸ ਫਰੀਡਮ ਦੇ ਪ੍ਰੈਜ਼ੀਡੈਂਟ ਅਤੇ ਕਾਂਗਰਸ ਨੂੰ ਇਸ ਗੱਲ ਦੀ ਬਰੀਫਿੰਗ ਦਿੱਤੀ ਸੀ, ਜਿਹਦੇ ਵਿੱਚ ਮੇਜਰ ਰੋਲ ਡਾਕਟਰ ਇਕਤਦਾਰ ਚੀਮਾ ਜਿਹੜੇ ਕਿ UN ਗਲੋਬਲ ਸਟੀਅਰਿੰਗ ਕਮੇਟੀ ਦੇ ਮੈਂਬਰ ਨੇ। ਇਹ ਸਾਰੀ ਗੱਲ ਉਦੋਂ ਵੀ ਇੱਥੋਂ ਦੇ ਲਾਅ ਮੇਕਰਸ ਨੂੰ ਬਰੀਫ ਕੀਤੀ ਸੀ ਉਹਨਾਂ ਦੀ ਵਿਜ਼ਿਟ ਤੋਂ ਲਗਭਗ 2 ਹਫ਼ਤੇ ਪਹਿਲਾਂ ਕਿ ਇਹ ਜੋ ਕੁਛ ਹੈਗਾ ਜਿੱਥੇ ਸਾਊਥ ਏਸ਼ੀਆ 'ਚ ਹੋ ਰਿਹਾ ਔਰ ਹਿੰਦੁਸਤਾਨ ਦੀ ਧਰਤੀ 'ਤੇ ਇਹ ਸਭ ਤੋਂ ਜ਼ਿਆਦਾ ਹੋ ਰਿਹਾ। ਸੋ
इस चिट्ठी का बेसिकली ਜਿਹੜਾ ਮੇਨ ਮੁੱਦਾ ਮੇਨ ਮਕਸਦ ਇਹੀ ਆ ਕਿ ਇੱਥੋਂ ਦੇ ਪ੍ਰੈਜ਼ੀਡੈਂਟ ਸਾਹਿਬ ਨੂੰ ਇਹ ਅਗਾਹ ਕਰਾਇਆ ਜਾਵੇ ਕਿ ਜਦੋਂ ਤੁਹਾਡੀ ਪ੍ਰਾਈਮ ਮਿਨਿਸਟਰ ਨਾਲ ਗੱਲ ਹੋਣੀ ਆ ਔਰ ਜਦੋਂ ਹੋਰ ਵੀ ਕੋਈ ਸੌਦੇ ਹੋਣੇ ਆ ਉਹਦੇ ਵਿੱਚ ਜਿਹੜਾ ਹਿਊਮਨ ਰਾਈਟਸ ਦਾ ਮੁੱਦਾ ਹੈ ਇਹ ਜ਼ਰੂਰ ਉਠਾਇਆ ਜੀ ਜੀ ਐਂਡ ਡਾਕਟਰ ਪ੍ਰਿਤਪਾਲ ਜੀ ਮੈਂ ਤੁਹਾਨੂੰ ਦੱਸਾਂ ਹਿਊਮਨ ਰਾਈਟਸ ਦੇ ਮੁੱਦੇ ਨੂੰ ਲੈ ਕੇ ਜੋ ਇਸ਼ੂਜ਼ ਉਠਾਏ ਜਾ ਰਹੇ ਹਨ ਰਿਸਰਚ ਦੱਸਦੀ ਹੈ ਕਿ ਇਹ ਕੋਈ ਇੱਕ ਸੋਰਸ ਜਾਂ ਇੱਕ ਏਜੰਸੀ ਜਾਂ ਇੱਕ ਇੰਸਟੀਟਿਊਸ਼ਨ ਵੱਲੋਂ ਨਹੀਂ ਉਠਾਏ ਜਾ ਰਹੇ ਜੋ ਲਫ਼ਜ਼ ਵਰਤੇ ਜਾ ਰਹੇ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਰੀਸੈਂਟਲੀ ਇੰਡੀਆ ਨੂੰ CPC ਕੰਟਰੀ ਆਫ ਪਰਟੀਕੂਲਰ ਕੰਸਰਨ ਡੈਜ਼ਿਗਨੇਟ ਕੀਤਾ ਗਿਆ ਹੈ ਉੱਥੇ ਇੰਡੀਆ ਦੀ ਡੈਮੋਕ੍ਰੇਸੀ ਦੀ ਸਿਹਤ ਨੂੰ ਡਿਟੀਰੀਅਰੇਟਿੰਗ ਹੈਲਥ ਕਿਹਾ ਹੈ ਇਟਸ ਬਿਨ ਸੈਡ ਕਿ ਇੰਡੀਆ ਆਟੋਕ੍ਰੇਸੀ ਵੱਲ ਤੁਰ ਰਿਹਾ ਹੈ ਆਟੋਕ੍ਰੇਸੀ ਅ ਡਿਕਟੇਟਰਸ਼ਿਪ ਜਿੱਥੇ ਡੈਮੋਕ੍ਰੇਸੀ ਫੇਅਰ ਇਲੈਕਸ਼ਨਸ ਰਿਪਰੈਜ਼ੈਂਟੇਸ਼ਨ ਨਹੀਂ ਐਗਜ਼ਿਸਟ ਕਰਦੀ ਉਸ ਸਫ਼ਰ ਤੇ ਇੰਡੀਆ ਇਸ ਵੇਲੇ ਤੁਰ ਰਿਹਾ ਹੈ ਇਹ ਏਜੰਸੀਜ਼ ਇੰਟਰਨੈਸ਼ਨਲ ਗਵਰਨਮੈਂਟ ਨਾਨ ਪ੍ਰੋਫਿਟ ਬਾਡੀਜ਼ ਆਰਗੇਨਾਈਜੇਸ਼ਨਸ ਸਾਨੂੰ ਇਹ ਰਿਸਰਚ ਦੇ ਮੁਤਾਬਿਕ ਦੱਸਦੀਆਂ ਇਸ ਵੇਲੇ ਜਦੋਂ ਇਹੋ ਜਿਹੀ ਵਿਜ਼ਿਟ ਅੱਗੇ ਵੱਧਦੀ ਹੈ of course ਜੋ ਇਹ shared interests versus shared morals ਦੀ ਗੱਲ ਅੱਗੇ ਆਉਂਦੀ ਹੈ ਡਾਕਟਰ ਸਾਹਿਬ ਇਹ ਤਾਂ ਕਾਫੀ obvious ਹੈ ਕਿ ਯੂਨਾਈਟਿਡ ਸਟੇਟਸ ਇਸ ਵੇਲੇ ਆਪਣੇ shared interests ਨੂੰ priority ਦੇ ਰਿਹਾ ਹੈ ਉਨ shared morals ਦੀ ਜਗ੍ਹਾ ਬਟ ਤੁਹਾਡੇ ਖਿਆਲ 'ਚ ਜੋ ਇਹ ਚਿੱਠੀ ਦੇ ਵਿੱਚ ਮੰਗਾਂ ਰੱਖੀਆਂ ਗਈਆਂ US lawmakers ਵੱਲੋਂ ਪ੍ਰੈਜ਼ੀਡੈਂਟ ਬਾਈਡਨ ਕਿਸ ਤਰ੍ਹਾਂ ਉਹਨਾਂ ਨੂੰ ਐਡਰੈਸ ਕਰ ਸਕਦੇ ਐਂਡ ਆਈ ਜਸਟ ਵਾਂਟ ਟੂ ਸੇ ਵਨ ਥਿੰਗ ਇੱਥੇ ਅਸੀਂ ਦਰਸ਼ਕਾਂ ਨੂੰ ਹੁਣੇ ਹੀ ਦੱਸ ਕੇ ਹਟੇ ਹਾਂ ਕਿ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਬਾਈਡਨ ਦੇ ਜੋ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹਨ ਜੇਕ ਸਲਵਨ ਉਹਨਾਂ ਦੀ ਸਟੇਟਮੈਂਟ ਕਹਿੰਦੀ ਹੈ ਕਿ ਯੈਸ ਪ੍ਰੈਜ਼ੀਡੈਂਟ ਬਾਈਡਨ ਡੈਮੋਕ੍ਰੇਸੀ ਦੇ ਨਾਲ ਪੂਰੀ ਤਰ੍ਹਾਂ ਕਮਿਟਡ ਹੈਗੇ ਐਂਡ ਉਹ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੇ ਨਾਲ ਇਹ ਸਾਰੇ ਇਸ਼ੂਜ਼ ਚੱਕਣਗੇ ਲੇਕਿਨ ਡਿਪਲੋਮੈਟਿਕਲੀ ਵਿਦਆਊਟ ਕਮਿੰਗ ਅਕ੍ਰੋਸ ਐਜ਼ ਸਮਹਾਉ ਟਾਕਿੰਗ ਡਾਊਨ ਟੂ ਔਰ ਲੈਕਚਰਿੰਗ ਅਨਦਰ ਕੰਟਰੀ that has a proud history of sovereignty ਇਹ ਉਹਨਾਂ ਦੀ ਐਗਜ਼ੈਕਟ ਕੋਟ ਹੈਗੀ ਤੁਹਾਡੇ ਖਿਆਲ 'ਚ ਡਾਕਟਰ ਸਾਹਿਬ ਕਿਸ ਤਰ੍ਹਾਂ ਪ੍ਰੈਜ਼ੀਡੈਂਟ ਬਾਈਡਨ ਡਿਪਲੋਮੈਟਿਕਲੀ ਪ੍ਰਾਈਮ ਮਿਨਿਸਟਰ ਮੋਦੀ ਦੇ ਨਾਲ ਇਹ ਇਸ਼ੂਜ਼ ਚੱਕ ਸਕਦੇ ਆ ਕੀ ਤੁਹਾਨੂੰ ਲੱਗਦਾ ਹੈ ਕਿ ਪ੍ਰਾਈਮ ਮਿਨਿਸਟਰ ਮੋਦੀ ਰਿਸੈਪਟਿਵ ਵੀ ਹੋਣਗੇ ਉਨ ਗੱਲਾਂ ਨੂੰ ਸੁਣਨ ਲਈ ਜਾਂ ਤੁਹਾਨੂੰ ਲੱਗਦਾ ਕਿ ਜ਼ਿਆਦਾ ਕੋਈ ਉਹਦਾ ਫਾਇਦਾ ਨਹੀਂ ਹੋਏਗਾ ਇਸ ਸਟੇਜ 'ਤੇ ਬੜਾ ਅੱਛਾ ਤੁਹਾਡਾ ਸਵਾਲ ਹੈ ਦੇਖੋ ਇਹ ਇਸ ਮੁਲਕ ਦਾ ਸੁਭਾਅ ਆ ਕਿ ਸਭ ਤੋਂ ਪਹਿਲਾਂ ਸਿਫਤ ਕਰਕੇ ਫਿਰ ਉਹਦੀ ਝਾੜ ਪੂੰਝ ਕਰਦੇ 75 ਜਿਹੜੇ ਕਾਂਗਰਸਮੈਨ ਨੇ ਸੈਨੇਟਰ ਨੇ ਉਹਨਾਂ ਦਾ ਇਸ ਵੱਡੀ ਪੱਧਰ ਤੇ ਆ ਕੇ ਪ੍ਰੈਜ਼ੀਡੈਂਟ ਨੂੰ ਲਿਖ ਦੇਣਾ ਕਿ ਉੱਥੇ ਦੀ ਜਿਹੜੀ ਹਾਲਾਤ ਆ ਜਿਹੜੇ ਮੁਲਕ ਦੇ ਉਹ ਕਿੰਨੇ ਖਤਰਨਾਕ ਪਾਸੇ ਵੱਲ ਵੱਧ ਰਹੇ ਆ ਸਭ ਤੋਂ ਪਹਿਲੀ ਗੱਲ ਤਾਂ ਇਹੀ ਬੜੀ ਵੱਡੀ ਆ ਨੰਬਰ 2 ਪ੍ਰੈਜ਼ੀਡੈਂਟ ਬਾਈਡਨ ਕਦੀ ਵੀ ਇਹਨਾਂ ਗੱਲਾਂ ਨੂੰ ਇਗਨੋਰ ਨਹੀਂ ਕਰਨਗੇ ਉਹਨੂੰ ਡਿਪਲੋਮੈਟਿਕਲੀ ਉਹ ਕਿਸ ਤਰ੍ਹਾਂ ਉਠਾਉਂਦੇ ਨੇ ਇਹ ਦੇਖਣ ਵਾਲੀ ਗੱਲ ਹੈ ਜਦੋਂ ਪਿਛਲੀ ਵਾਰੀ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਇੱਥੇ ਆਏ ਨੇ ਤੇ ਉਦੋਂ ਦੇ ਸਪੀਕਰ ਨੇ ਜਦੋਂ ਇਹਨਾਂ ਨੂੰ ਚਿੱਠੀ ਦਿੱਤੀ ਸੀ 36 ਕਾਂਗਰਸਮੈਨਾਂ ਵੱਲੋਂ ਤੇ ਪ੍ਰਾਈਮ ਮਿਨਿਸਟਰ ਮੋਦੀ ਨੇ ਹਿੰਦੁਸਤਾਨ ਜਾ ਕੇ ਇਹ ਕਿਹਾ ਸੀਗਾ ਸਾਰੀਆਂ ਏਜੰਸੀਆਂ ਨੂੰ ਜਾਂ ਜਿਹੜੇ ਵੀ ਲੋਕ ਕੰਮ ਕਰਦੇ ਕਿ ਦੁਨੀਆ ਦੇ ਲੈਵਲ ਤੇ ਸਾਡੀ ਬੜੀ ਬੇਇੱਜ਼ਤੀ ਹੁੰਦੀ ਆ ਇਹੋ ਜਿਹੀਆਂ ਕਾਰਵਾਈਆਂ ਨੂੰ ਠੱਪ ਕੀਤਾ ਜਾਵੇ ਸੋ ਐਸੀ ਗੱਲ ਨਹੀਂ ਹੈ ਕਿ ਇਹਦਾ ਅਸਰ ਨਹੀਂ ਹੁੰਦਾ ਪਰ ਬਹੁਤ ਜ਼ਿਆਦਾ ਅਸਰ ਆਪਾਂ ਕਹੀ ਵੀ ਓਵਰਨਾਈਟ ਕੁਛ ਹੋ ਜਾਊਗਾ ਇੱਦਾਂ ਵੀ ਹੋਣ ਵਾਲਾ ਕੁਛ ਨਹੀਂ ਪਰ ਐਟ ਲੀਸਟ ਜਿਸ ਲੈਵਲ ਤੇ ਜਿਸ ਤਰ੍ਹਾਂ ਔਰ ਜਿਸ ਸ਼ਿੱਦਤ ਦੇ ਨਾਲ ਇਸ ਵਾਰ ਹਰ ਲੈਵਲ ਤੇ ਇਹ ਮੁੱਦਾ ਉਠਾਇਆ ਜਾ ਰਿਹਾ ਮੇਰਾ ਖਿਆਲ ਆ ਕਿ ਇਸ ਦੇ ਜ਼ਰੂਰ ਚੰਗੇ ਸਿੱਟੇ ਨਿਕਲਣਗੇ ਪਰ ਨਾਲ ਦੀ ਨਾਲ ਸਾਨੂੰ ਜਿਹੜੀ ਜੀਓਪੋਲੀਟੀਕਲ ਸਿਚੁਏਸ਼ਨ ਹੈ ਉਸ ਖਿੱਤੇ ਦੀ ਉਹ ਵੀ ਧਿਆਨ 'ਚ ਰੱਖਣੀ ਚਾਹੀਦੀ ਹੈ ਇੱਕ ਪਾਸੇ ਚਾਈਨਾ ਪਾਕਿਸਤਾਨ ਹਿੰਦੁਸਤਾਨ ਰਸ਼ੀਆ ਇਹਨਾਂ ਸਾਰਿਆਂ ਦਾ ਵੀ ਜਿਹੜੀ ਇਹ ਰੀਗਰੁਪਿੰਗ ਹੋ ਰਹੀ ਹੈ ਤੇ ਆਫ ਕੋਰਸ ਜਿਹੜੇ ਅਮਰੀਕਾ ਦੇ ਜਿਹੜੇ ਬਿਜ਼ਨਸ ਹਿੱਤ ਨੇ ਬਿਜ਼ਨਸ ਜਿਹੜੇ ਇੰਟਰਸਟ ਨੇ ਉਹ ਵੀ ਇਹਦੇ ਵਿੱਚ ਆਉਣਗੇ ਪਰ ਆਈ ਥਿੰਕ ਜਿਹੜੇ ਅਸੀਂ ਪਿਛਲੇ ਸਮੇਂ ਤੋਂ ਹੀ ਦੇਖ ਲਈਏ ਚਾਹੇ ਉਹ ਪ੍ਰੈਜ਼ੀਡੈਂਟ ਓਬਾਮਾ ਹੋ ਚਾਹੇ ਪ੍ਰੈਜ਼ੀਡੈਂਟ ਟਰੰਪ ਹੋ ਔਰ ਚਾਹੇ ਅੱਜ ਜਿਹੜੇ ਮੌਜੂਦਾ ਪ੍ਰਧਾਨ ਨੇ ਪ੍ਰੈਜ਼ੀਡੈਂਟ ਨੇ ਜੋ ਬਾਈਡਨ ਇਹ ਇਸ ਇਸ਼ੂ ਤੇ ਉਹਨਾਂ ਨੂੰ ਖੁੱਲ੍ਹਾ ਚੈੱਕ ਨਹੀਂ ਦੇਣ ਲੱਗੇ ਵੀ ਤੁਸੀਂ ਜੋ ਮਰਜ਼ੀ ਕਰੋ ਜ਼ਰੂਰ ਕੋਈ ਨਾ ਕੋਈ ਪਾਬੰਦੀਆਂ ਡਿਪਲੋਮੈਟਿਕ ਲੈਵਲ ਤੇ ਹੋਣਗੀਆਂ
ਔਰ ਜਿਹੜੇ ਉਸ ਖਿੱਤੇ ਦੇ ਵਿੱਚ ਜੋ ਕੁਛ ਹਿੰਦੁਸਤਾਨ ਦੇ ਖਿੱਤੇ ਵਿੱਚ ਵਾਪਰਿਆ ਉਹਦਾ ਜ਼ਰੂਰ ਕੋਈ ਨਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਰਿਜ਼ਲਟ ਨਿਕਲਣਗੇ, ਤਾਂ ਕਿ ਜਿਹੜੀਆਂ ਘੱਟ ਗਿਣਤੀ ਦੀਆਂ ਕੌਮਾਂ ਨੇ ਉੱਥੇ ਵਸਦੀਆਂ ਨੇ ਉਹਨਾਂ ਨੂੰ ਕੋਈ ਰਾਹਤ ਮਿਲ ਸਕੇ। ਜੀ, ਐਂਡ ਅਖੀਰ ਦੇ ਵਿੱਚ ਡਾਕਟਰ ਸਾਹਿਬ ਜੋ ਮਾਈਨੋਰਿਟੀ ਗਰੁੱਪਸ ਹਨ ਉਹਨਾਂ ਦੇ ਇਸ਼ੂਜ਼ ਲੈ ਕੇ ਤਾਂ ਸ਼ੁਕਰ ਹੈ ਕਿ ਜ਼ਿਆਦਾ ਚਰਚਾ ਹੋ ਰਹੀ ਹੈ, ਬਟ ਇੱਕ ਹੋਰ ਇਸ਼ੂ ਹੈਗਾ ਜੋ ਕਿ ਪੋਲੀਟੀਕਲ ਆਪੋਜੀਸ਼ਨ ਦਾ ਬਹੁਤ ਤੁਸੀਂ ਕਹਿ ਲਓ ਇੰਪੋਰਟੈਂਟ ਇਸ ਵੇਲੇ ਇੰਡੀਆ ਦੇ ਵਿੱਚ ਚੱਲ ਰਿਹਾ ਹੈ ਕਿ ਕਿਸ ਤਰ੍ਹਾਂ ਜੁਡੀਸ਼ੀਅਲ ਸਿਸਟਮ ਨੂੰ ਵਰਤ ਕੇ ਜੋ ਪੋਲੀਟੀਕਲ ਆਪੋਜੀਸ਼ਨ ਮੋਦੀ ਐਂਡ ਬੀਜੇਪੀ ਦੇ ਖਿਲਾਫ ਉੱਠ ਰਹੀ ਹੈ ਉਹਨੂੰ ਕੁਚਲਿਆ ਜਾ ਰਿਹਾ ਹੈ। ਇਹੋ ਜਿਹੀ ਚੀਜ਼ਾਂ ਨੂੰ ਲੈ ਕੇ ਯੂਨਾਈਟਿਡ ਸਟੇਟਸ ਨਾਲ ਅਸੀਂ ਕਿਸ ਤਰ੍ਹਾਂ ਕੰਪੇਅਰ ਕਰਦੇ ਹਾਂ? ਕੀ ਪ੍ਰੈਜ਼ੀਡੈਂਟ ਬਾਈਡਨ ਨੂੰ ਇਨ ਚੀਜ਼ਾਂ ਨੂੰ ਐਡਰੈਸ ਕਰਨਾ ਚਾਹੀਦਾ ਜਾਂ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਡਿਸਮਿਸ ਕੀਤਾ ਜਾਏਗਾ? ਲੈਟਸ ਜਸਟ ਟਾਕ ਅਬਾਊਟ ਪੋਲੀਟੀਕਲ ਆਪੋਜੀਸ਼ਨ ਫॉर ਅ ਸੈਕਿੰਡ। ਅਗਰ ਅਸੀਂ ਇੰਡੀਆ ਵਰਸਸ ਯੂਐਸਏ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸਿਨੈਰੀਓ ਐਗਜ਼ਿਸਟ ਕਰਦਾ ਹੈ? ਦੇਖੋ, ਜਿੱਥੇ ਤੱਕ ਤਾਂ ਕੰਪੈਰੀਜ਼ਨ ਦਾ ਤਲਕ ਆ ਅਮਰੀਕਾ ਦਾ ਤੇ ਭਾਰਤ, ਇਹ ਭਾਰਤ ਤਾਂ ਜਿਹੜੀਆਂ ਵੈਲਿਊਜ਼ ਦੇ ਹਿਸਾਬ ਨਾਲ ਚਾਹੇ ਉਹ ਪੋਲੀਟੀਕਲ ਹੋਣ, ਜੁਡੀਸ਼ੀਅਰੀ ਹੋਣ ਜਾਂ ਕੋਈ ਵੀ ਸਿਸਟਮ ਹੋਵੇ, ਅਮਰੀਕਾ ਦੇ ਤਾਂ ਨੇੜੇ ਤੇੜੇ ਨੇ। ਔਰ ਤੁਸੀਂ ਜੁਡੀਸ਼ਰੀ ਬਾਰੇ ਸਵਾਲ ਪੁੱਛਿਆ, ਆਈ ਥਿੰਕ ਇਸ ਵੇਲੇ ਜੋ ਤਰਾਸਦੀ ਹਿੰਦੁਸਤਾਨ ਦੇ ਵਿੱਚ ਜੁਡੀਸ਼ਰੀ ਦੀ ਉਹ ਨਾਂ ਦੇ ਜੱਜ ਨੇ, ਕੋਈ ਉਹਨਾਂ ਨੂੰ ਪੁੱਛਦਾ ਨਹੀਂ ਹੈਗਾ। ਪੁੱਛਦਾ ਤਾਂ ਕੀ, ਇਹ ਉਹਨਾਂ ਨੂੰ ਦੱਸਦੇ ਆ ਕਿ ਤੁਸੀਂ ਆਹ ਫੈਸਲਾ ਕਰਦੇ ਹੋ। ਪਿਛਲੇ ਦਿਨਾਂ 'ਚ ਤੁਸੀਂ ਦੇਖ ਲਓ, ਅਯੋਧਿਆ ਦੇ ਮਾਮਲੇ 'ਤੇ ਦੇਖ ਲਓ, ਹਿਊਮਨ ਰਾਈਟਸ ਦੇ ਇਸ਼ੂ 'ਤੇ ਦੇਖ ਲਓ, ਜੇ ਕੋਈ ਕਿਸੇ ਦੇ ਖਿਲਾਫ ਫੈਸਲਾ ਹੋਣਾ ਵੀ ਹੁੰਦਾ ਉਹਨੂੰ ਜਾਂ ਤਾਂ ਰਾਖਵਾਂ ਰੱਖ ਲੈਂਦੇ ਜਾਂ ਕਈ ਸਾਲ 15-20 ਸਾਲ ਜਿਹੜੇ ਫੈਸਲੇ ਆ ਉਹ ਜਾਣ ਬੁੱਝ ਕੇ ਲਟਕਾਏ ਜਾਂਦੇ ਆ। ਉਹਦੇ ਕੰਪੈਰੇਟਿਵਲੀ ਤੁਸੀਂ ਅਮਰੀਕਾ ਦੇ ਵਿੱਚ ਦੇਖ ਲਓ, ਉਹੀ ਜੱਜ ਜਿਨ੍ਹਾਂ ਨੂੰ ਪ੍ਰੈਜ਼ੀਡੈਂਟ ਨੇ ਹੀ ਨੋਮੀਨੇਟ ਕੀਤਾ ਹੁੰਦਾ, ਜਾਂ ਇੱਥੋਂ ਦੀ ਸੈਨੇਟ ਜਾਂ ਕਾਂਗਰਸ ਸੈਨੇਟ ਪਾਸ ਕਰਦੀ ਹੈ ਉਹਨਾਂ ਦੀ ਜਿਹੜੀ ਨੋਮੀਨੇਸ਼ਨ, ਜਦੋਂ ਜੱਜ ਬੈਠ ਕੇ ਫੈਸਲਾ ਲਿਖਦੇ ਨੇ ਉਹਨਾਂ ਦੇ ਦਿਮਾਗ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ ਕਿ ਉਹਨਾਂ ਨੂੰ ਕਿਹਨੇ ਨੋਮੀਨੇਟ ਕੀਤਾ ਜਾਂ ਕਿਹਨੇ ਉਹਨਾਂ ਦਾ ਵਿਰੋਧ ਕੀਤਾ। ਉਹ ਬਿਲਕੁਲ ਕਾਨੂੰਨ ਦੇ ਹਿਸਾਬ ਦੇ ਨਾਲ ਕੰਸਟੀਟਿਊਸ਼ਨਲ ਫੈਸਲੇ ਕਰਦੇ ਨੇ। ਇਸ ਗੱਲ ਦਾ ਸਾਨੂੰ ਵੀ ਮਾਣ ਹੈ ਤੇ ਸਾਰੀ ਦੁਨੀਆ ਇਸ ਗੱਲ ਤੇ ਫਖਰ ਕਰ ਸਕਦੀ ਹੈ ਕਿ ਐਟ ਲੀਸਟ ਇਸ ਧਰਤੀ ਤੇ ਇੱਕ ਇੱਦਾਂ ਦਾ ਮੁਲਕ ਹੈਗਾ ਜਿੱਥੇ ਜਿਹੜੀ ਅਦਾਲਤਾਂ ਨੇ ਉਹ ਸੁਰੱਖਿਅਤ ਬਿਲਕੁਲ ਇੰਡੀਪੈਂਡੈਂਟ ਨੇ। ਐਟ ਲੀਸਟ ਜਿਹੜਾ ਬੰਦਾ ਜਿਹਦੀ ਕੋਈ ਸੁਣਵਾਈ ਨਹੀਂ ਕਿਤੇ, ਜਿਹਦੀ ਕੋਈ ਪੁੱਛ ਨਹੀਂ, ਨਾ ਪੋਲੀਟੀਕਲੀ ਨਾ ਵੈਸੇ, ਉਹ ਕਿੱਥੇ ਜਾਊਗਾ? ਉਹਦੇ ਕੋਲ ਸਿਰਫ ਔਰ ਸਿਰਫ ਇੱਕ ਅਦਾਲਤ ਹੀ ਹੈ। ਔਰ ਅਮਰੀਕਾ ਦੇ ਵਿੱਚ ਜਿਹੜੀ ਅਦਾਲਤ ਆ ਉਹ ਬਹੁਤ ਸਟਰੋਂਗ ਹੈ, ਉਹਦੇ ਫੈਸਲੇ ਬੜੇ ਸਟਰੋਂਗ ਨੇ। ਕੰਪੈਰੇਟਿਵਲੀ ਹਿੰਦੁਸਤਾਨ ਦੇ ਵਿੱਚ ਤਾਂ ਇਸ ਜਿਹੜੀ ਜੁਡੀਸ਼ਰੀ ਨਾਂ ਦੀ ਕੋਈ ਅੱਜ ਕੱਲ੍ਹ ਕੋਈ ਚੀਜ਼ ਨਹੀਂ ਹੈਗੀ। ਲੋਅਰ ਜੱਜ ਤੋਂ ਲੈ ਕੇ ਡਿਸਟ੍ਰਿਕਟ ਜੱਜਸ ਤੋਂ ਲੈ ਕੇ ਸੁਪਰੀਮ ਕੋਰਟ ਦੇ ਜੱਜਾਂ ਤੱਕ, ਸੌਰੀ ਟੂ ਸੇ ਦੈਟ, ਕਿ ਵਿਕੇ ਹੋਏ ਲੱਗਦੇ ਨੇ ਸਾਰੇ। ਜੀ ਨਹੀਂ ਡਾਕਟਰ ਸਾਹਿਬ, ਤੁਹਾਨੂੰ ਮਾਫੀ ਮੰਗਣ ਦੀ ਲੋੜ ਨਹੀਂ ਹੈਗੀ, ਬਿਕੋਜ਼ ਇਹ ਰਿਐਲਿਟੀ ਨੂੰ ਜਦ ਤੱਕ ਐਕਸੈਪਟ ਨਹੀਂ ਕੀਤਾ ਜਾਏਗਾ ਤੇ ਇਹਨੂੰ ਇੰਪਰੂਵ ਵੀ ਨਹੀਂ ਕੀਤਾ ਜਾ ਸਕਦਾ। ਸੋ ਆਮ ਗਲੈਡ ਕਿ ਤੁਸੀਂ ਇਨ ਚੀਜ਼ਾਂ ਉੱਤੇ ਅੱਜ ਸਾਡੇ ਦਰਸ਼ਕਾਂ ਦੀ ਅਟੈਂਸ਼ਨ ਲੈ ਕੇ ਆ ਰਹੇ ਹੋ। ਅਪਰੀਸ਼ੀਏਟ ਯੂਰ ਟਾਈਮ ਐਜ਼ ਆਲਵੇਜ਼ ਡਾਕਟਰ ਪ੍ਰਿਤਪਾਲ ਜੀ, ਅਤੇ ਜੋ ਤੁਸੀਂ ਸੇਵਾ ਕੌਮ ਲਈ ਕਰ ਰਹੇ ਹੋ ਅਮਰੀਕਨ ਸਿੱਖ ਕਾਕਸ ਕਮੇਟੀ ਦੇ ਥਰੂ ਅਤੇ ਹੋਰ ਵੱਖ-ਵੱਖ ਸੇਵਾਵਾਂ ਦੇ ਥਰੂ। Appreciate your work and efforts as always. Have a good rest of your evening, Dr. Prithpal Singh ji. Sat Sri Akal. Thank you ji. Waheguru ji ka khalsa. Waheguru ji ki fateh. ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਕਿੰਨਾ ਇੰਟਰਸਟਿੰਗ ਟਾਈਮ ਚੱਲ ਰਿਹਾ ਹੈ, ਨਾ ਕਿ ਸਿਰਫ ਗਲੋਬਲ ਪੋਲੀਟੀਕਲ ਤੌਰ 'ਤੇ ਜੇ ਤੁਸੀਂ ਵੇਖੋ, ਬਟ ਈਵਨ ਡੋਮੈਸਟਿਕ ਤੌਰ 'ਤੇ ਯੂਨਾਈਟਿਡ ਸਟੇਟਸ ਦੇ ਵਿੱਚ for better or for worse, ਜਿਸ ਲੈਵਲ 'ਤੇ ਇੰਡੀਆ ਅਤੇ ਇੰਡੀਅਨ ਪ੍ਰਾਈਮ ਮਿਨਿਸਟਰ ਨੂੰ ਵੈਲਕਮ ਕੀਤਾ ਜਾ ਰਿਹਾ, ਇਟ ਇਜ਼ ਅ ਬਿਗ ਡੀਲ। of course in ਸਾਰੀ ਜੀਓਪੋਲੀਟੀਕਲ ਇਸ਼ੂਜ਼ ਨੂੰ ਅਗਰ ਤੁਸੀਂ ਇੱਕ ਪਾਸੇ ਰੱਖ ਕੇ ਥੋੜ੍ਹੇ ਜਿਹੇ ਹੋਰ ਏਰੀਆਜ਼ ਨੂੰ ਦੇਖੋ, ਇੱਕ ਬਹੁਤ ਇੰਟਰਸਟਿੰਗ ਚੀਜ਼ ਵੇਖਣ ਨੂੰ ਮਿਲਦੀ ਹੈ। ਸੋ ਸਾਡਾ ਆਫ ਕੋਰਸ ਬਿਜ਼ਨਸ, ਸਾਡੀ ਐਕਸਪਰਟੀਜ਼ ਪੱਤਰਕਾਰੀ ਦੇ ਵਿੱਚ, ਨਿਊਜ਼ ਬ੍ਰੌਡਕਾਸਟਿੰਗ ਦੇ ਵਿੱਚ ਹੈਗੀ, ਐਂਡ ਅਸੀਂ ਬਾਰ-ਬਾਰ ਇਹ ਚੀਜ਼ ਕਹਿੰਦੇ ਹਾਂ ਬਿਕੋਜ਼ ਲੱਗਦਾ ਹੈ ਕਿ ਲੋਕਾਂ ਨੂੰ ਇਹ ਚੀਜ਼ ਹੁਣ ਮਤਲਬ ਜ਼ਿਆਦਾ ਯਾਦ ਨਹੀਂ ਰਹਿ ਗਈ, ਯਾਦ ਦਿਲਾਨੀ ਪੈ ਰਹੀ ਹੈ ਕਿ ਇੱਕ ਜਰਨਲਿਸਟ ਦਾ, ਇੱਕ ਨਿਊਜ਼ ਐਂਕਰ ਦਾ ਮਤਲਬ ਹੁੰਦਾ ਹੈ ਫੈਕਟ
ਪ੍ਰੈਜ਼ੈਂਟ ਕਰਨਾ, ਫੈਕਟ ਪੇਸ਼ ਕਰਨਾ। ਐਂਡ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਬਹੁਤ ਘੱਟ ਗਿਣਤੀ ਦੇ ਜਰਨਲਿਸਟ ਇਸ ਐਥਿਕਸ ਦੇ ਤਹਿਤ ਪੱਤਰਕਾਰੀ ਪ੍ਰੈਕਟਿਸ ਕਰ ਰਹੇ ਹੈ। ਸਾਨੂੰ ਇਹ ਵੀ ਪਤਾ ਹੈ ਕਿ ਗੋਦੀ ਮੀਡੀਆ ਜੋ ਟਰਮ ਦਿੱਤੀ ਗਈ ਹੈ ਇੰਡੀਅਨ ਨੈਸ਼ਨਲ ਮੀਡੀਆ ਨੂੰ ਕਿਉਂ ਦਿੱਤੀ ਗਈ ਹੈ ਕਿ ਉਹ ਜਰਨਲਿਸਟ ਦੀ ਜ਼ਿਆਦਾ ਇੱਕ ਪਾਸੇ ਦੀ ਅਤੇ ਇੱਕ ਪਾਰਟੀ ਦੀ ਅਤੇ ਇੱਕ ਲੀਡਰ ਦੀ ਤੁਸੀਂ ਕਹਿ ਲਓ ਸਪੋਰਟ ਦੇ ਵਿੱਚ ਗੱਲ ਜ਼ਿਆਦਾਤਰ ਆਲਮੋਸਟ ਐਕਸਕਲੂਸਿਵਲੀ ਕਰਦੇ ਹੈ। ਬਟ ਕਿੱਥੇ ਤਾਂ ਲਾਈਨ ਡਰਾ ਕਰਨੀ ਚਾਹੀਦੀ ਹੈ, ਰਾਈਟ? ਸੋ ਅਸੀਂ ਅਮਰੀਕਾ ਦੇ ਵਿੱਚ ਰਹਿੰਦੇ ਹਾਂ, ਅਸੀਂ ਆਪਣੇ ਇਤਿਹਾਸ ਆਪਣੇ ਸੱਭਿਆਚਾਰ ਦੇ ਵੀ ਬਹੁਤ ਪ੍ਰਾਊਡ ਹਾਂ, ਬਟ ਅਸੀਂ ਇੱਥੇ ਦੇ ਸਿਸਟਮ ਦੇ ਵੀ ਬਹੁਤ ਪ੍ਰਾਊਡ ਹੈਗੇ ਹਾਂ। ਇਸ ਕਰਕੇ ਅਸੀਂ ਇੱਥੇ ਆਏ ਹਾਂ, ਆਪਣੀ ਜ਼ਿੰਦਗੀਆਂ ਇੱਥੇ ਵਸਾਈਆਂ, ਆਪਣੇ ਬੱਚਿਆਂ ਨੂੰ ਇੱਥੇ ਅੱਗੇ ਹੋਰ ਰੇਜ਼ ਕਰ ਰਹੇ ਹਾਂ, ਰਾਈਟ? ਸੋ ਜਦੋਂ ਇੰਡੀਅਨ ਮੀਡੀਆ, ਮੈਂ ਨਾਂ ਨਹੀਂ ਲਵਾਂਗੀ ਉਸ ਜਰਨਲਿਸਟ ਦਾ, ਉਸ ਸਟੇਸ਼ਨ ਦਾ, ਬਟ ਇੱਕ ਸੋ ਕਾਲਡ ਇੰਡੀਅਨ ਨੈਸ਼ਨਲ ਮੀਡੀਆ ਦੇ ਰਿਪੋਰਟਰ ਵੱਲੋਂ ਜਦੋਂ ਇਹ ਕਿਹਾ ਜਾਂਦਾ ਹੈ ਕਿ ਯੂਨਾਈਟਿਡ ਸਟੇਟਸ ਕਦੀ ਲੀਡਰ ਹੁੰਦਾ ਸੀ, ਹੁਣ ਇੰਡੀਆ ਲੀਡ ਕਰ ਰਿਹਾ ਦੁਨੀਆ ਨੂੰ, ਇਸ ਕਮੈਂਟ ਉੱਤੇ ਬਹੁਤ ਸਵਾਲ ਉੱਠਦੇ ਹੈ। ਇੰਡੀਆ ਕਿਸ ਏਰੀਆ ਦੇ ਵਿੱਚ ਲੀਡ ਕਰ ਰਿਹਾ ਯੂਨਾਈਟਿਡ ਸਟੇਟਸ ਨੂੰ? ਐਕਨੋਮਿਕ ਤੌਰ ਤੇ ਸ਼ਾਇਦ ਪ੍ਰੋਸਪੈਕਟਸ ਜ਼ਰੂਰ ਹੈਗੇ ਵਧਣ ਦੇ, ਬਟ ਦੈਟਸ ਅਬਾਊਟ ਇਟ। ਅਗਰ ਤੁਸੀਂ ਇਕਨੋਮਿਕ ਸਾਈਡ ਨੂੰ ਛੱਡ ਕੇ ਵੇਖੋ, once again, human rights record, not so much. Freedom of speech, not so much. Freedom of press, not so much. Law and order, judicial system, not so much. ਜਦੋਂ ਇਸ ਗੋਦੀ ਮੀਡੀਆ ਐਂਕਰ ਵੱਲੋਂ ਇਹ ਕਿਹਾ ਗਿਆ ਕਿ ਦੇਖੋ ਜੀ ਅਸੀਂ ਨਿਊਯਾਰਕ ਪਹੁੰਚ ਗਏ ਹਾਂ ਨਰਿੰਦਰ ਮੋਦੀ ਦੀ ਵਿਜ਼ਿਟ ਲਈ, ਐਂਡ ਇੱਥੇ ਟਾਈਮ 9.5 ਘੰਟਿਆਂ ਪਿੱਛੇ ਚੱਲਦਾ ਹੈ, ਦੈਟ ਇਹਦਾ ਇਹ ਮਤਲਬ ਹੈਗਾ ਕਿ ਕੁਦਰਤ ਕਾਇਨਾਤ ਨੇ ਵੀ ਇਹੀ ਪਲੈਨਿੰਗ ਕੀਤੀ ਹੈ ਕਿ ਇੰਡੀਆ ਹਮੇਸ਼ਾ USA ਤੋਂ ਅੱਗੇ ਰਹੇਗਾ। ਇਟ ਮੇਕਸ ਯੂ ਵੰਡਰ ਕਿ ਇਸ ਤਰ੍ਹਾਂ ਦੀ ਰਿਪੋਰਟਿੰਗ ਨੂੰ ਜਰਨਲਿਜ਼ਮ ਵੀ ਕਿਹਾ ਜਾ ਸਕਦਾ ਹੈ, ਔਰ ਇਜ਼ ਦਿਸ ਜਸਟ ਐਂਟਰਟੇਨਮੈਂਟ? ਬਿਕੋਜ਼ ਐਂਟਰਟੇਨਮੈਂਟ ਲਈ ਤਾਂ ਵਾਧੂ ਆਪਸ਼ਨਸ ਹਨ, ਬਟ ਅੱਜ ਦੀ ਡੇਟ ਦੇ ਵਿੱਚ ਸਹੀ ਫੈਕਟਸ ਅਤੇ ਰਿਪੋਰਟਿੰਗ ਦੇ ਆਪਸ਼ਨਸ ਬਹੁਤ ਘੱਟ ਰਹਿ ਗਏ। ਸੋ ਮੈਂ ਤੁਹਾਨੂੰ ਇਸੇ ਮੈਸੇਜ ਦੇ ਨਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਛੱਡਾਂਗੀ ਕਿ ਜ਼ਰੂਰ ਜਦੋਂ ਵੀ ਤੁਸੀਂ ਕਿਸੇ ਵੀ ਨਿਊਜ਼ ਜਾਂ ਮੀਡੀਆ ਜਾਂ ਜਰਨਲਿਸਟ ਦੇ ਕੰਟੈਂਟ ਨੂੰ ਵੇਖਦੇ ਹੋ, ਇਹ ਜ਼ਰੂਰ ਪੁੱਛਿਓ ਆਪਣੇ ਆਪ ਨੂੰ ਕਿ ਕੀ ਉਹ ਸਾਨੂੰ ਸੱਚ ਦੱਸ ਰਹੇ ਹੈ ਜਾਂ ਆਪਣਾ ਕੋਈ ਓਪੀਨੀਅਨ, ਕਿ ਸਾਨੂੰ ਇਹਦੇ ਵਿੱਚ ਫੈਕਚੁਅਲ ਇਨਫੋਰਮੇਸ਼ਨ ਮਿਲ ਰਹੀ ਹੈ ਜਾਂ ਕਾਮੇਡੀ ਐਂਡ ਕਮੈਂਟਰੀ। ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਵਿਜ਼ਿਟ ਨੂੰ ਲੈ ਕੇ ਹੋਰ ਜਾਣਕਾਰੀ ਅਸੀਂ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਾਂਗੇ, ਬਟ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਵੀ ਕੁਐਸਚਨਸ, ਕਮੈਂਟਸ, ਕੰਸਰਨ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@jusbroadcasting.com, aashmeeta@jusbroadcasting.com। ਹੁਣ ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।